माड़ा वक्त नहीं कदे भी दस आउंदा जदों आण पैंदा उदों पता लगदा। माड़ा वक्त नहीं कदे भी दस आउंदा जदों आण पैंदा उदों पता लगदा। सियाणे कहिंदे जदों माड़ा टाइम होवे ऊठ ते बैठे ने भी कुत्ता आण वड़दा। माड़े टाइम ते खाली भी चल जांदी ते निशाना सीधा थानेदार नूं जा वजदा। पुलिस वाले फिर जदों आउण चढ़ के भज्जे जांदे नूं फेर नहीं राह लभदा। दिन पेपरां दे बत्ती है कोई नहीं बुझ जांदा हवा नाल उत्तों दीवा जगदा। जदों चार छपेरियों केर लैंदा ते माड़े वक्त दा उदों ही पता लगदा। माड़े वक्त दा उदों ही पता लगदा। माड़ा वक्त किसे ते ना आवे इन्हां दुआवां दे नाल मैं हाजिर हाँ जी जगतार सिंह जग्गी। सब तो पहले दस पंजाबी देखने वाले ते पंजाबी माँ बोली नूं प्यार करन वाले प्यारे प्यारे पंजाबियों नूं मेरे वल्लों हमेशा दी तरह प्यार भरी सत श्री अकाल नमस्कार आदाब सलाम हैलो है ते नाल नाल बहुत बहुत निघा स्वागत अज दे लाइव शो दे विच। लाइव दे शो दे विच अज फिर आपां करांगे जी गल्लां बातां हमेशा दी तरह नाल दी नाल कुछ खबरां ते नाल दी नाल विशा हुंदा कोई ना कोई। पर अज दे विशे दी गल करिए तां अज दा विशा विशा नहीं हैगा उह इक सच्ची कहानी है किसी की जी तुहाडे नाल सांझी करनी है जां इउं कह लो भी वह तकरीबन हर बंदे नाल वापरदी है। अज दा विशा यह भी कह सकते कि तुहानू सारिआं नूं सानू सारिआं नूं अवेयर करन दा विशा होएगा। उदू पहला गल कर लिए जी आप कुछ एक अद्धी खबर की वैसे तो खबर तुम देखते सुनते ही हो पढ़ते ही हो सारे पर एक जी शायद ये खबर सच्ची है झूठी है वैसे कहा जाता मैं कई ने मैसेज किया CDC की खबर है कि मास्क जिन्होंने कोविड दोनों लगियां भी वो ना भी पाउण तो सर सकता पर मेरे हिसाब के नाल हजे पा के ही सारना चाहिए ना मास्क पाउण दा रिस्क हजे नहीं लेना चाहिए। फिर भी जे ये कह दिता CDC ने कहता इहदा मतलब आउण वाला माहौल होर सुखावां हो सकता इत्थों दा। भारत दे विच वी लगभग 3,48,000 केस कहिंदे आए ने कल जिहड़ा अज उत्थे रात भी है 3,38,000 थोड़ा बहुत घट पै रहा हो रहा चलो चंगी गल है। उदू अगली गल करिए तां वेंटीलेटर दा बड़ा रौला पिया तुसीं देखिआ मुद्दा दे विच वी ते कहिंदे जी सेंटर वाले कहिंदे वी असीं भेजे सही है पंजाब वाले ने खराब करते। ले दसो पंजाब वाले अगे पेचकस लैके बैठे भी उन्होंने खराब करते। चलो 5 वेंटीलेटर कहते ठीक किए जिमें कोई मकैनिक लाए होने इन्होंने लिया भी इधरों होर आदा पुरजा कड़ा चपा लाए इंजन के आह कट के चपा दिता चुआ पा के पा पू के कहते 5 वेंटीलेटर उन्होंने ठीक ठूक किए आ। तो यह हाल साढ़े भारत का है रौला हूँ वेंटीलेटर का पई जाता पहला ऑक्सीजन का पई जाता। मैं प्रोग्राम वल जाने तो पहला एक बड़ी वधिया गल नाल प्रोग्राम अगे वधाउणा चाहुंदा गल मतलब मैनू मेरे दिल नूं बहुत लगी बाकी चलो आपां गल्लां गुल्लां करदे रही दे इधरलियां उधरलियां पर जिहड़ी चंगी गल उह सांझी कर लैणी चाहीदी जिहड़े जिस गल च सानूं कुछ सुनेहा मिलदा उह सांझी कर लैणी चाहीदी कहिंदे वी सच्ची गल हैगी आ है विशा नहीं है एक वैसे गल तुहाडे नाल सांझी करन लग्गिआ। सच्ची गल कहिंदे एक 93 साल का बजुर्ग उहनूं कोविड ये हो गया पॉजिटिव करोना हो गया। चलो किस्मत चंगी कह लो भारत के हिसाब नाल तो यही कहना पऊगा किस्मत चंगी 93 साल की उम्र के ठीक हो गया हस्पताल दे विचों उन्हूं छुट्टी मिल गई। छुट्टी मिल गई बिल बुल जिन्ना भी सीगा बनाया हूँ ठोक के प्राइवेट हस्पताल ने वो उन्होंने दिता घरदिआं ने ते बजुर्ग नूं लैके जाण लगे ते पिछों एक डाक्टर भज्जा भुज्जा जिहा आया कहिंदा जी तुहाडा बिल रहि गिआ एक होर असीं लाउणा भुल गए। कहिंदे वी किहड़ा बिल रहि गिआ हुण अजे इन्ने बिल लैण दे बावजूद भी उह कहिंदे नहीं जी एक 13,000 दा बिल तुहाडा होर है ये एक दिन की ऑक्सीजन तुहानूं लाई सी उह असीं ऑक्सीजन दा बिल लाउणा भुल गए। डॉक्टर कहिंदे ते कहिंदे वी बजुर्ग जिहड़ा रोण लग पिआ उच्ची उच्ची ज़ारों ज़ार रोण लग पिआ उह कहिंदे वी कोई गल नहीं बजुर्गो जे तुसीं ये बिल नहीं दे सकते 13,000 डॉक्टर चंगा होना कहिंदा वी नहीं दे सकते तां असीं तुहानूं माफ़ भी कर दिंदे कोई ऐसी गल नहीं हैगी। बजुर्ग कहिंदा वी बिल देना मैनूं कोई औखा नहीं बिल मैं दे दूंगा पैसों की कोई प्रॉब्लम नहीं हैगी। तो वह कहिंदे वी फिर रोए क्यों कहिंदा मैं रोया तो इस करके आ मैं 93 साल हो गए मैनूं इस धरती ते साह लैंदे नूं 93 साल के मैं रब कोलों इन्नी ऑक्सीजन ली आ जे एक दिन की 13,000 की ऑक्सीजन बनती एक दिन के 13,000 के साह बनते हैं तो 93 साल के मैं किन्ना किन्ने खरबा अरबा कहिंदा रब का करजाई होने से जी रब एदू अद्धे पैसे भी लैंदा तो जी फ्री की ऑक्सीजन असं उन्होंने को लैने तो वह हूँ सानू एक दिन इन्ना बिल देना पाया तो सारे डॉक्टर भी उदों फिर हैरान रह गए इमोशनल हो गए वाकई माहौल ऐसा भी असी रब के कोल जी चीज़ सानू फ्री मिलती है उन्होंने जो हूँ मुल लेनी पई आ फिर पता लगता भी की भा आया पर यह असी सोचते नहीं व्यंग खैर कोई किसी ने जो पोस्ट पाई उन्हें इस किस तरह पाई सी भी सानू ध्यान रखना चाहिए जोड़े दरख्त वगैरह है उन्होंने वढ़ना नहीं चाहिए पर चंगी गल लगी सी तुहाडे नाल सांझी कर लई।
ਅੱਜ ਦਾ ਹੁਣ ਵਿਸ਼ੇ ਵੱਲ ਚੱਲਦੇ ਹਾਂ। ਅਸੀਂ ਠੱਗੀਆਂ ਤੋਂ ਅਵੇਅਰ ਕਰੀਦਾ ਅਕਸਰ। ਅੱਛਾ, ਉਦੋਂ ਬਾਅਦ ਦੂਏ ਚੌਥੇ ਤਾਂ ਨਹੀਂ ਕੋਈ ਖਬਰ ਆ ਜਾਂਦੀ ਹੈ ਜੀ ਫਲਾਨਾ ਬੰਦਾ ਸੀ ਆਪਣਾ ਉਹ ਠੱਗਿਆ ਗਿਆ। ਅੱਜ ਖਾਸ ਤੌਰ 'ਤੇ ਔਨਲਾਈਨ ਠੱਗੀਆਂ ਤੋਂ ਅਵੇਅਰ ਕਰਨਾ। ਔਨਲਾਈਨ ਠੱਗੀਆਂ ਤੋਂ ਭਾਵ ਇਹ ਹੈ ਬੈਂਕਾਂ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਦੇ ਪੈਸੇ ਉੱਡ ਰਹੇ ਨੇ। ਇੱਧਰਲੇ ਮੁਲਕਾਂ 'ਚ ਨਾਲ ਦੀ ਨਾਲ ਕੰਮ ਸੂਤ ਆ ਜਾਂਦਾ, ਬਾਹਰਲੇ ਮੁਲਕਾਂ ਦੇ ਵਿੱਚ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਮੁੜ ਕੇ ਪੈਸੇ ਪੂਸੇ ਮੁੱਕ ਲਿਆਉਣੇ ਬੜੇ ਔਖੇ ਹੋ ਜਾਂਦੇ ਆ। ਅੱਛਾ, ਇੱਕ ਚੀਜ਼ ਇੱਕ ਰਹਿ ਗਈ ਖਬਰ ਹੋਰ ਛੋਟੀ ਜਿਹੀ ਵਿਚਾਰੀ, ਮੈਂ ਕਿਹਾ ਕਾਹਨੂੰ ਵੀਡੀਓ ਲਾਉਣ ਲੱਗਾ ਸੀ, ਕਾਹਨੂੰ ਦਿਖਾਉਣੀ ਤੁਹਾਨੂੰ। ਉਹ ਸੀ ਜੇ ਕਾਂਡਾ ਚੋਰ ਪੁਲਿਸ ਵਾਲਾ ਸਸਪੈਂਡ ਕੀਤਾ ਵਿਚਾਰਾ ਹੌਲਦਾਰ, ਕੋਈ ਆਂਡਿਆਂ ਵਾਲੀ ਰੇਹੜੀ ਖੜਾ ਕੇ ਗਿਆ ਭਈਆ ਵਿਚਾਰਾ, ਅਤੇ ਉਹਦੀ ਇੱਥੇ ਡਿਊਟੀ ਜਿਹੜੀ ਹੋਣੀ, ਚਾਰ ਆਂਡੇ ਵੀਡੀਓ ਕਿਸੇ ਨੇ ਬਣਾ ਲਈ, ਚਾਰ ਆਂਡੇ 'ਚੋਂ ਕੱਢਦਾ ਜੇਬ 'ਚ ਪਾ ਲੈਂਦਾ, ਪੈਂਟ ਦੀ ਜੇਬ 'ਚ ਪਾ ਕੇ ਅਤੇ ਆਟੋ ਰਿਕਸ਼ੇ 'ਤੇ ਬਹਿ ਕੇ ਚਲੇ ਜਾਂਦਾ ਵੀ ਹੁਣ ਉਹਨੂੰ ਪਤੰਦਰ ਨੂੰ ਪੁੱਛੇ ਵੀ ਆਂਡੇ ਘਰ ਪਹੁੰਚ ਵੀ ਜਾਣਗੇ ਕਿ ਨਹੀਂ ਪਹੁੰਚ ਜਾਣਗੇ। ਚਾਰ ਆਂਡੇ ਰਿਕਸ਼ੇ ਨੂੰ ਬਾਹਰ 'ਚ ਰੋਕ ਕੇ ਕਿਤੇ ਉੱਥੋਂ ਲੈ ਲੈਂਦਾ, ਟਰੇ ਭਾਵੇਂ ਸਾਰੀ ਲੈ ਲੈਂਦਾ, ਪਰ ਉਹਨੇ ਬਦਨਾਮੀ ਕਹਿੰਦੇ ਬਹੁਤ ਹੋਈ ਤਾਂ ਸੱਚ ਉਹਨਾਂ ਨੂੰ ਉਹ ਕਰ ਦਿੱਤਾ, ਸਸਪੈਂਡ ਕਰ ਦਿੱਤਾ। ਚਲੋ ਇਹ ਵੀ ਗੱਲ ਹੈਗੀ ਵੀ ਚਾਰ ਆਂਡੇ ਚੋਰੀ ਕਰਨ ਵਾਲੇ ਨੂੰ ਸਸਪੈਂਡ ਕਰ ਦਿੱਤਾ, ਅਤੇ ਜਿਹੜੇ ਕਰੋੜਾਂ ਲੱਖਾਂ ਰੋਜ਼ ਦਾ ਚੋਰੀ ਕਰਦੇ ਨੇ ਪੁਲਿਸ ਵਾਲੇ ਸਰਕਾਰ ਦਾ, ਅਤੇ ਉਹਨਾਂ ਦਾ ਕੌਣ ਰਾਬੀ ਇੱਕ ਰੱਖਾ ਜੀ, ਉਹਨਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ। ਹਾਂਜੀ, ਔਨਲਾਈਨ ਠੱਗੀਆਂ ਬੈਂਕ ਦੀ ਗੱਲ ਕਰਦੇ ਸੀ, ਭਾਰਤ ਦੇ ਵਿੱਚ ਬੜੇ ਕੇਸ ਹੋ ਰਹੇ ਨੇ, ਇੱਧਰਲੇ ਮੁਲਕਾਂ ਦੇ ਵਿੱਚ ਵੀ ਬੜੇ ਹੋਣ ਲੱਗ ਪਏ, ਬਹੁਤ ਜ਼ਿਆਦਾ ਕੇਸ ਹੋਣ ਲੱਗ ਪਏ। ਇੱਕ ਕੋਈ ਬੀ ਐੱਸ ਪਵਾਰ ਹੈਗਾ ਜੀ, ਇੱਕ ਸੀਗਾ ਇੱਥੇ, ਇੰਡੀਆ ਦੀ ਖਬਰ ਹੈ ਵਿਕਾਸ ਖੰਡ ਦੀ, ਅਤੇ ਉਹਨੂੰ ਵੀ ਇਹਦਾ ਬੈਂਕ 'ਚੋਂ ਕਿਤੇ ਫੋਨ ਆਇਆ, 1,70,000 ਉਹਦਾ ਤਾਜ਼ਾ ਬੈਂਕ ਦੇ ਵਿੱਚੋਂ ਗਿਆ ਫੋਨ ਆਇਆ ਜੀ ਵੀ ਅਸੀਂ SBI ਬੈਂਕ 'ਚੋਂ ਬੋਲ ਰਹੇ। ਅੱਛਾ, ਜ਼ਿਆਦਾ ਕੇਸ ਜਿਹੜੇ ਭਾਰਤ ਵਿੱਚ ਹੋ ਰਹੇ ਆ ਉਹ ਸਰਕਾਰੀ ਬੈਂਕਾਂ ਦੇ ਹੋ ਰਹੇ ਆ, ਸਟੇਟ ਬੈਂਕ ਆਫ ਇੰਡੀਆ ਅਤੇ ਪੰਜਾਬ ਨੈਸ਼ਨਲ ਬੈਂਕ ਦੇ। ਫੋਨ ਆਇਆ ਵੀ ਤੁਹਾਡੇ ਬੈਂਕ ਦੇ ਵਿੱਚ ਆਧਾਰ ਕਾਰਡ ਦਾ ਨੰਬਰ ਹੈ ਨਹੀਂ ਦਰਜ, ਅਤੇ ਆਧਾਰ ਕਾਰਡ ਦਿਓ। ਉਹਨਾਂ ਨੇ ਦੇ ਦਿੱਤਾ ਬੰਦੇ ਨੇ ਵਿਚਾਰਾ, ਹਾਲਾਂਕਿ ਚੰਗੀ ਜੋਬ 'ਤੇ ਪੜ੍ਹਿਆ ਲਿਖਿਆ ਬੰਦਾ ਸੀ ਉਹ, ਅਤੇ ਆਧਾਰ ਕਾਰਡ ਜੋ ਦੇ ਦਿੱਤਾ, ਉਹ ਕਹਿੰਦੇ ਜੀ ਹੁਣ ਤੁਹਾਡੇ ਫੋਨ 'ਤੇ ਇੱਕ ਕੋਡ ਆਇਆ ਹੋਣਾ, ਉਹ ਵੀ ਸਾਨੂੰ ਭੇਜੋ, ਬੈਂਕ ਨੂੰ ਚਾਹੀਦਾ OPT ਕੋਡ ਆਉਂਦਾ ਜਿਹੜਾ। ਅੱਛਾ, ਉਹ ਵੀ ਲੈ ਕੇ ਅਤੇ ਪਤਾ ਲੱਗਿਆ ਜੀ ਝਟਕ ਤੱਕ ਉਹਦੇ 1,70,000 ਬੈਂਕ 'ਚੋਂ ਉੱਡ ਗਏ, ਮਿਲੇ ਨਹੀਂ ਮਿਲੇ ਬਾਅਦ ਦੀ ਗੱਲ। ਫਿਰ ਹੋਰ ਇੱਕ ਲੇਡੀਜ਼ ਕੋਈ ਉੱਥੇ ਠੱਗ ਹੋਈ ਆ, ਉਹਦੇ ਬੈਂਕ ਦੇ ਵਿੱਚੋਂ ਵੀ 10,000 8 ਫੇਰੀ ਨਿਕਲ ਗਿਆ। ਉਹਨੂੰ ਵੀ ਇੱਦਾਂ ਕਹਿ ਕੇ ਬੈਂਕ ਤੋਂ ਬੋਲਦੇ ਹਾਂ OPT ਨੰਬਰ ਚਾਹੀਦਾ, ਅਤੇ ਉਹ ਵੀ ਕਰਕੇ ਉਹਦੇ ਕੋਲ ਵੀ ਕਾਫੀ ਸਾਰੇ ਪੈਸੇ ਉਹਨਾਂ ਨੇ ਕੱਢ ਲਏ। ਇੱਕ ਹੋਰ ਤਾਜ਼ਾ ਕੇਸ ਕੇਜਰੀਵਾਲ ਦੀ ਬੇਟੀ ਵਾਲਾ ਹੋਇਆ। ਚਲੋ ਇੱਕ ਵਾਰ ਫਿਰ ਯਾਦ ਕਰਾ ਦਿੰਦੇ ਹਾਂ, ਕੇਜਰੀਵਾਲ ਦੀ ਬੇਟੀ ਨੇ ਸੋਫਾ ਵੇਚਣਾ ਸੀ, ਅਤੇ ਸੋਫਾ ਔਨਲਾਈਨ ਪਾਤਾ ਵੀ ਸੋਫਾ ਵੇਚਣਾ ਮੈਂ, ਅਤੇ ਉਹ ਸੋਫਾ ਪਾਤਾ, ਅਤੇ ਉਹ ਕਹਿੰਦੇ ਜੀ ਅਕਾਊਂਟ ਨੰਬਰ ਦਿਓ ਤੁਹਾਡੇ ਪੈਸੇ ਜਮ੍ਹਾਂ ਕਰਾਈਏ। ਹੁਣ ਮੁੱਖ ਮੰਤਰੀ ਦੀ ਬੇਟੀ ਹੈ, ਸਿਆਣੀ ਹੋਏਗੀ ਜ਼ਰੂਰ, ਅਤੇ ਉਹਨੇ ਅਕਾਊਂਟ ਨੰਬਰ ਦੇ ਦਿੱਤਾ, ਅਤੇ ਬਾਅਦ ਦੇ ਵਿੱਚ ਜਿੱਦਾਂ ਆਹ ਇਹਨਾਂ ਨੂੰ ਪੁੱਛਿਆ ਕੋਡ ਕੂਡ ਕੋਈ ਪੁੱਛਿਆ, ਕਿਤੇ ਉਹਨੇ ਉਹ ਵੀ ਦੇ ਦਿੱਤਾ ਵੀ ਆਹ ਕੋਡ ਪੁੱਛ ਰਿਹਾ ਜੀ ਮੇਰੇ ਅਕਾਊਂਟ ਨੰਬਰ, ਔਨਲਾਈਨ ਮੈਂ ਕਰ ਰਿਹਾ ਟ੍ਰਾਂਸਫਰ, ਅਤੇ ਪਤਾ ਲੱਗਾ ਜੀ 36,000 ਰੁਪਈਆ ਉਹਦੇ ਅਕਾਊਂਟ 'ਚੋਂ ਨਿਕਲ ਗਿਆ ਸੀ। ਇੱਦਾਂ ਹੀ ਇੱਕ ਹੋਰ ਕੇਸ ਜਿਹੜਾ ਹੋਇਆ ਸੇਮ ਅਜਮੇਰ ਦੇ ਵਿੱਚ, 1,07,000 ਕੱਢਿਆ ਕਿਸੇ ਨੇ, ਮੋਟਰਸਾਈਕਲ ਪਾਇਆ ਵੀ ਮੈਂ ਮੋਟਰਸਾਈਕਲ ਵੇਚਣਾ, ਵੀ ਕੋਈ ਗਾਹਕ ਹੋਵੇ ਦੱਸਿਓ, ਅਤੇ ਬੰਦੇ ਨੇ ਫੋਨ ਕੀਤਾ ਵੀ ਮੈਂ ਮੋਟਰਸਾਈਕਲ ਲੈਣਾ, ਸੌਦਾ ਤੈਅ ਹੋ ਗਿਆ, ਤੁਸੀਂ ਐਂ ਕਰੋ ਜੀ ਹੁਣ ਅਕਾਊਂਟ ਨੰਬਰ ਦਿਓ, ਸੇਮ ਗੱਲ ਹੋ ਗਈ ਉਹਦੇ ਵਾਲੀ, ਅਕਾਊਂਟ ਨੰਬਰ ਦਿਓ ਅਤੇ ਜੇ ਦਿਓ ਵੋ ਦਿਓ, ਤੁਹਾਡੇ ਇੱਕ ਫੋਨ 'ਤੇ ਲਿੰਕ ਆਇਆ ਹੋਣਾ, ਲਿੰਕ ਭੇਜੋ, ਅਤੇ ਉਹ ਭੇਜਤਾ ਅਤੇ ਉਹਦੇ ਅਕਾਊਂਟ ਦੇ ਵਿੱਚੋਂ 1,70,000 ਸੀ, 1,07,000 ਕਢਾ ਲਿਆ, 1,10,000 ਟੋਟਲ ਸੀ ਇੰਡੀਆ ਦੀ ਗੱਲ ਕਰਦੇ। ਹੁਣ ਆ ਜਾਓ ਇੱਧਰ, ਆਪਾਂ ਕਹਿੰਦੇ ਵੀ ਬਾਹਰਲੇ ਮੁਲਕਾਂ 'ਚ ਆਏ ਹਾਂ, ਇਹ ਅਕਸਰ ਸਾਡੇ ਦਰਸ਼ਕਾਂ ਨੂੰ ਪਤਾ ਹੋਏਗਾ ਜਿਨ੍ਹਾਂ ਦੇ ਔਨਲਾਈਨ ਅਕਾਊਂਟ ਹੈਗੇ ਆ, ਬਹੁਤ ਧਿਆਨ ਰੱਖਣ ਦੀ ਲੋੜ ਹੈ। ਜਦੋਂ ਵੀ ਤੁਸੀਂ ਕੋਈ ਐਕਟੀਵਿਟੀ ਕਰਦੇ ਹੋ, ਤੁਹਾਡੇ ਫੋਨ ਦੇ ਉੱਪਰ ਜਾਂ ਤੁਹਾਡੀ ਈਮੇਲ ਦੇ ਉੱਪਰ ਕੋਡ ਭੇਜ ਦਿੰਦੇ ਜੀ, ਤੁਹਾਡਾ ਵੈਰੀਫਿਕੇਸ਼ਨ ਕੋਡ ਪਾਓਗੇ ਅਤੇ ਤੁਹਾਡੀ ਅੱਗੇ ਗੱਲ ਤੁਰਨੀ ਹੈ। ਆਪਾਂ ਵੈਰੀਫਿਕੇਸ਼ਨ ਕੋਡ ਅਗਲੇ ਨੂੰ ਦੇ ਦਿੰਦੇ ਹਾਂ, ਬਹੁਤ ਪੰਗਾ ਪੈਂਦਾ, ਬਹੁਤ ਵੱਡਾ ਪੈਂਗਾ। ਮੈਂ ਸੱਚੀ ਸਟੋਰੀ ਇੱਕ ਤੁਹਾਨੂੰ ਸੁਣਾਊਂਗਾ, ਸੱਚੀ ਸਟੋਰੀ ਦਵਿੰਦਰ ਹੋਠੀ ਸੁਣਾਊਗਾ, ਉਹਨਾਂ ਦੇ ਗੁਆਂਢੀਆਂ ਨਾਲ, ਬੜੀ ਤਕੜੀ ਗੱਲ ਹੋਈ ਹੈ ਔਰ ਤਾਜ਼ੀ ਤਾਜ਼ੀ ਹੋਈ ਹੈ ਔਰ ਬਹੁਤ ਜ਼ਿਆਦਾ ਸੋਚਣ ਸਮਝਣ ਵਾਲੀ ਗੱਲ ਹੈ, ਖਾਸ ਤੌਰ 'ਤੇ ਬੀਬੀਆਂ ਭੈਣਾਂ ਵਾਸਤੇ ਗੱਲ ਬਹੁਤ ਸੁਣਨ ਵਾਲੀ ਆ ਕਿ ਵੀ ਕੀ ਵਾਪਰਿਆ ਕੀ ਨਹੀਂ ਵਾਪਰਿਆ। ਉਹ ਕੋਡ ਜਦੋਂ ਲੈ ਲੈਂਦੇ ਨੇ ਅਤੇ ਕੋਡ ਲੈ ਕੇ ਅਤੇ ਮੁੜ ਕੇ ਬੈਂਕ ਦੇ ਵਿੱਚੋਂ ਪੈਸਾ ਸਾਫ਼ ਕਰਦੇ, ਇਹ ਅੱਜ ਕੱਲ੍ਹ ਇੰਨਾ ਕੁਝ ਚੱਲਦਾ ਜੇ ਹਿਸਾਬ ਕੋਈ ਨਹੀਂ। ਅਸੀਂ ਹਰ ਮਹੀਨੇ ਦੇ ਵਿੱਚ ਇੱਕ ਅੱਧੀ ਵਾਰੀ ਇਹ ਪ੍ਰੋਗਰਾਮ ਰੱਖੀਦਾ, ਪਿਛਲੀ ਵਾਰ ਜਦੋਂ ਪ੍ਰੋਗਰਾਮ ਕੀਤਾ ਸੀ ਇੰਡੀਆ ਦੇ ਬਾਰੇ ਫੋਨ ਆਇਆ ਸੀ ਵੀ ਸਾਡੇ ਅਕਾਊਂਟ 'ਚੋਂ ਰਾਤ ਨੂੰ ਇੰਡੀਆ ਦੇ ਜਦੋਂ ਰਾਤ ਦੇ 12 ਵਜੇ ਅਤੇ ਉਦੋਂ 2 ਟ੍ਰਾਂਜੈਕਸ਼ਨ ਹੋਈਆਂ। ਹੁਣ ਬੰਦਾ ਇੱਧਰ ਬੈਠਾ ਅਕਾਊਂਟ ਉੱਥੇ ਆ, ਕਿਹੜੀ ਮਾਂ ਨੂੰ ਮਾਸੀ ਆਖੇ,
ਉੱਥੇ ਫੋਨ ਫੂਨ ਕਰੇ ਬੈਂਕਾਂ ਦੇ ਵਿੱਚ ਕਿਹੜਾ ਸੁਣਦਾ ਉੱਥੇ ਕਿਹੜਾ ਕੀ ਹੁੰਦਾ ਕੀ ਨਹੀਂ ਹੁੰਦਾ। ਸੋ ਇੱਕ ਤਾਂ ਭਾਈ ਸਾਰੇ ਕੋਡ ਕਿਸੇ ਨੂੰ ਨਹੀਂ ਦੇਣਾ ਜਿੰਨੀ ਦੇਰ ਪਤਾ ਨਹੀਂ ਵੀ ਇਹ ਬੰਦਾ ਜਾਣਦਾ ਔਰ ਕੋਡ। ਅੱਛਾ ਕਈ ਇਹ ਠੱਗੀਆਂ ਤਾਂ ਵੈਸੇ ਇਹਦੇ 'ਚੋਂ ਜਦੋਂ ਥੋੜ੍ਹਾ ਜਿਹਾ ਡੂੰਘਾਈ ਨਾਲ ਸੋਚੀਏ ਨਾ ਤਾਂ ਇਹ ਦੋ ਚੀਜ਼ਾਂ ਨਿਕਲਦੀਆਂ ਜਿਹੜੀਆਂ ਠੱਗੀਆਂ ਸਾਨੂੰ ਵੱਜਦੀਆਂ। ਇੱਕ ਤਾਂ ਨਿਕਲਦਾ ਲਾਲਚ, ਵੀ ਸਾਨੂੰ ਲਾਲਚ ਹੋ ਜਾਂਦਾ ਵੀ ਇਹ ਚੀਜ਼ ਮੈਂ ਐਂ ਕਰਤੀ। ਲੈ ਵੀ ਲੇਡੀਆਂ ਬੀਬੀ ਬੀਬੀਆਂ ਭੈਣਾਂ ਜਿਹੜੀਆਂ ਖਾਸ ਤੌਰ ਲੇਡੀਜ਼ ਹੈਗੀਆਂ ਉਹਨਾਂ ਨੂੰ ਹੁੰਦਾ ਵੀ ਲੈ ਵੀ ਅੱਜ ਮੈਂ ਘਰ ਵਾਲੇ ਨੂੰ ਖੁਸ਼ ਕਰ ਦੇਣਾ, ਕਹਿ ਕੇ ਵੀ ਆਹ ਦੇਖ ਲਾ ਤੂੰ ਕਮਾਈ ਕਰਦਾ ਮੈਂ 5 ਮਿੰਟਾਂ ਦੇ ਵਿੱਚ ਇੰਨੇ ਬਣਾ ਲਏ ਕਮਾ ਲਏ, ਉਹ ਕੰਮ ਖਰਾਬ ਹੁੰਦਾ। ਦੂਜਾ ਤਾਂ ਹੁੰਦਾ ਜਿਹੜਾ ਆਹ ਔਨਲਾਈਨ ਦਾ ਠੱਗੀਆਂ ਦਾ ਤਾਂ ਹੁੰਦਾ ਕੰਮ ਜਿਹੜਾ ਉਹ ਜਦੋਂ ਕਿ ਅਸੀਂ ਗੱਲਾਂ 'ਚ ਆ ਜਾਂਦੇ ਹਾਂ ਔਰ ਕੋਡ ਜਦੋਂ ਕੋਈ ਮੰਗਦਾ ਤਾਂ ਕੋਡ ਅਸੀਂ ਉਹਨੂੰ ਦੇ ਦਿੰਦੇ ਹਾਂ। ਇੱਕ ਕੇਸ ਕੀ ਹੋਇਆ ਕਿਸੇ ਦਾ ਇੱਥੇ ਚੋਰੀ ਹੋ ਗਿਆ, ਪਰਸ ਵਗੈਰਾ ਚੋਰੀ ਹੋ ਗਿਆ ਲੇਡੀਜ਼ ਦਾ, ਕ੍ਰੈਡਿਟ ਕਾਰਡ ਵਗੈਰਾ ਸਾਰੇ ਉਹਦੇ ਸੀ। ਚਲੋ ਜੀ ਉਹਦੇ ਹਸਬੈਂਡ ਨੇ ਬੰਦ ਕਰਾ ਤੇ, ਪਰ ਉਦੋਂ ਬਾਅਦ ਕੀ ਤਮਾਸ਼ਾ ਹੋਇਆ ਆਏ ਹਾਏ ਹਾਏ ਹਾਏ। ਮੈਂ ਸੁਣਿਆ ਸੀ ਅਤੇ ਮੈਂ ਆਪ ਬਹੁਤ ਸੋਚ ਦੇ ਵਿੱਚ ਪੈ ਗਿਆ ਸੀ ਵੀ ਸਾਡੀ ਸੋਚ ਇੱਥੋਂ ਤੱਕ ਪਹੁੰਚ ਕੀ ਹੈਗੀ ਹੈ ਕਿ ਅਸੀਂ ਇੰਨਾ ਵੀ ਨਹੀਂ ਸੋਚਦੇ ਕਿਸੇ 'ਤੇ ਵਿਸ਼ਵਾਸ ਕਰਨ ਤੋਂ ਪਹਿਲਾਂ ਵੀ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ। ਇਹ ਇੱਕ ਬੜਾ ਅਜੀਬ ਕਿੱਸਾ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ ਅਤੇ ਵੈਸੇ ਮੈਂ ਕਿਉਂਕਿ ਦਵਿੰਦਰ ਹੋਠੀ ਨੇ ਮੈਨੂੰ ਸੁਣਾਇਆ ਸੀਗਾ ਅਤੇ ਉਹਦੇ ਮੂੰਹੋਂ ਥੋੜ੍ਹਾ ਜ਼ਿਆਦਾ ਵਧੀਆ ਲੱਗਣਾ, ਟਿਕਾ ਕੇ ਸੁਣਾ ਦੂਗਾ। ਮੈਂ ਉਹਦੇ ਕੋਲ ਗਾਂ ਸੁਣਿਆ ਸੁਣਾਇਆ ਉਹਦੇ ਨਾਲ ਹੀ ਉੱਥੇ ਹੈਗੇ ਨੇ ਜਿਹੜੇ ਕੋਈ ਪਰਿਵਾਰ ਕੋਈ ਗੁਆਂਢੀ ਪੰਜਾਬੀ ਆਪਣੇ ਉਹਨਾਂ ਦੇ ਨਾਲ ਇਹ ਵਾਪਰਿਆ। ਅਤੇ ਮੁੱਕਦੀ ਗੱਲ ਇਹੀ ਹੈ ਕਿ ਸਾਡਾ ਮਕਸਦ, ਚਲੋ ਇੱਕ ਤਾਂ ਚਲੋ ਗੱਲਾਂ ਬਾਤਾਂ ਥੋੜ੍ਹੀ ਜਿਹੀਆਂ ਇੰਟਰਸਟਿੰਗ ਹੋ ਜਾਣ, ਅਤੇ ਇੱਕ ਦੂਜਾ ਸਭ ਤੋਂ ਵੱਡਾ ਮਕਸਦ ਇਹ ਹੁੰਦਾ ਵੀ ਭਾਈ ਜਿਹੜਾ ਔਨਲਾਈਨ ਖਾਸ ਤੌਰ 'ਤੇ ਜਿਨ੍ਹਾਂ ਦੇ ਵੀ ਅਕਾਊਂਟ ਹੈਗੇ ਨੇ, ਇੱਕ ਤਾਂ ਰੋਜ਼ ਅਕਾਊਂਟ ਆਪਣਾ ਚੈੱਕ ਕਰੋ ਜੀ, ਅਸੂਲ ਬਣਾ ਲਓ। ਪਹਿਲਾਂ ਵੀ ਮੈਂ ਗੱਲ ਕੀਤੀ ਸੀ, ਅਤੇ ਤੇਲ ਪਵਾਇਆ ਇੱਥੇ ਤਾਂ ਜਿੰਨਾ $30-35 ਦਾ ਤੇਲ ਸੀਗਾ ਉਦੋਂ ਪਿਆ, ਕਾਫੀ ਪੁਰਾਣੀ ਗੱਲ ਹੈ, ਅਤੇ $100 ਹੋਰ ਨਾਲ ਕ੍ਰੈਡਿਟ ਕਾਰਡ ਤੋਂ ਚਾਰਜ ਹੋਇਆ ਸੀ। ਪੁੱਛਿਆ ਜਾ ਕੇ ਕਹਿੰਦੇ ਜੀ ਨਹੀਂ ਇਹ ਤਾਂ ਵੈਸੇ ਹੀ ਆ, ਜੇ ਤੁਸੀਂ 2-3 ਦਿਨ ਇਹਨੂੰ ਅਕਸੈਪਟ ਕਰੋਗੇ ਤਾਂ ਇਹ ਕੱਢੇ ਜਾਣਗੇ। ਇੱਕ ਹੈਗਾ ਉੱਥੇ ਮਾੜਾ ਜਿਹਾ ਕਲਿੱਕ ਕਰਨਾ ਹੁੰਦਾ ਅਤੇ ਤਾਂ ਕੱਢੇ ਜਾਣਗੇ, ਅਤੇ ਉੱਦਾਂ ਨਹੀਂ ਨਿਕਲਣੇ, ਉੱਦਾਂ ਵਾਪਸ ਆਉਣੇ। ਇਹ ਇਹੋ ਜਿਹੀਆਂ ਇੰਨੀਆਂ ਕੁ ਠੱਗੀਆਂ ਵਾਲਾ ਕੰਮ ਚੱਲਿਆ, ਇੰਨੀਆਂ ਕੁ ਠੱਗੀਆਂ ਦਾ ਭਰਮਾਰ ਹੈ ਖਾਸ ਤੌਰ 'ਤੇ ਇਧਰਲੇ ਮੁਲਕਾਂ ਦੇ ਵਿੱਚ। ਅਤੇ ਇੱਕ ਫ੍ਰੀ ਮੌਟ ਵਾਲੀ ਵੀ ਗੱਲ ਅਸੀਂ ਵਾਰ ਵਾਰ ਇਸ ਕਰਕੇ ਕਰਦੇ ਹਾਂ ਕਿ ਤਾਂ ਕਿ ਸਾਡੇ ਦਿਮਾਗ ਦੇ ਵਿੱਚ ਚੀਜ਼ਾਂ ਪੈ ਜਾਣ ਤਾਂ ਅਸੀਂ ਅਵੇਅਰ ਰਹੀਏ। ਉਹ ਵੀ ਬੜੀ ਇੰਟਰਸਟਿੰਗ ਗੱਲ ਸੀਗੀ ਕਿ ਇੱਕ ਪੈਨੀ ਬੈਂਕ ਦੇ ਵਿੱਚ ਬੰਦਾ ਕੰਮ ਕਰਦਾ ਸੀ, ਇੱਕ ਪੈਨੀ ਰੋਜ਼, ਇੱਕ ਪੈਨੀ ਮਹੀਨੇ ਬਾਅਦ ਹਰ ਇੱਕ ਅਕਾਊਂਟ 'ਚੋਂ ਕੱਢ ਲੈਂਦਾ ਸੀ, ਅਤੇ ਉਹ ਕਈ ਮਿਲੀਅਨ ਹੋ ਗਏ ਉਹਦੇ, ਬਹੁਤ ਜ਼ਿਆਦਾ ਪੈਸੇ ਕਾਫੀ ਕਮਾ ਲਏ ਸੀ ਉਹਨੇ, ਬਾਅਦ ਦੇ ਵਿੱਚ ਫਸਿਆ ਕਸੂਤੇ ਤਰੀਕੇ ਨਾਲ। ਸਾਡਾ ਮਕਸਦ ਜਿਹੜੀ ਹੁਣ ਤੁਸੀਂ ਮੈਂ ਗੱਲ ਦੱਸੂਗਾ ਉਦੋਂ ਬਾਅਦ ਇਹ ਹੋਏਗਾ ਵੀ ਇਹਦੇ 'ਚ ਮਿਲੀ ਭਗਤ, ਕਿਉਂਕਿ ਇਸ ਕੇਸ ਦੇ ਵਿੱਚ ਬੰਦੇ ਦੇ ਕ੍ਰੈਡਿਟ ਕਾਰਡ ਗੁਆਚੇ ਆ ਜਾਂ ਗੁਆਚਣ ਵਾਲੇ ਨੂੰ ਪਤਾ, ਅਤੇ ਜਾਂ ਕ੍ਰੈਡਿਟ ਕਾਰਡ ਕੰਪਨੀ ਨੂੰ ਪਤਾ, ਕ੍ਰੈਡਿਟ ਕੰਪਨੀ ਨੂੰ ਪਤਾ, ਬੈਂਕ ਨੂੰ ਪਤਾ। ਜੇ ਕ੍ਰੈਡਿਟ ਕਾਰਡ ਹੈ ਤਾਂ ਕੰਪਨੀ ਨੂੰ ਪਤਾ, ਜੇ ਡੈਬਿਟ ਕਾਰਡ ਹੈ ਤਾਂ ਬੈਂਕ ਨੂੰ ਪਤਾ ਹੈ। ਤਿੰਨਾਂ ਤੋਂ ਇਲਾਵਾ, ਮੁੱਕਦੀ ਗੱਲ ਤਾਂ ਦੋ ਤੋਂ ਇਲਾਵਾ, ਜਿਹੜੀ ਕੰਪਨੀ ਦਾ ਕ੍ਰੈਡਿਟ ਕਾਰਡ ਹੈ ਜਿਹਦਾ ਗਵਾਚਾ, ਤੀਜੇ ਬੰਦੇ ਨੂੰ ਨਹੀਂ ਪਤਾ ਵੀ ਉਹਦਾ ਕੋਈ ਚੀਜ਼ ਗਵਾਚੀ ਹੈ। ਬੈਂਕ ਦੀ ਗੱਲ ਕਰਦੇ ਹਾਂ, ਜਿਹੜੇ ਬੈਂਕ 'ਚ ਅਕਾਊਂਟ ਹੈ ਜਾਂ ਉਹ ਬੈਂਕ ਵਾਲਿਆਂ ਨੂੰ ਪਤਾ, ਜਿਹਨੇ ਵੀ ਫੋਨ ਚੱਕਿਆ ਹੋਊ ਵੀ ਇਹਦਾ ਭਾਈ ਕਾਰਡ ਗਵਾਚ ਗਿਆ ਤਾਂ ਇਹ ਬੰਦ ਕਰਨਾ, ਜਿਹਨੇ ਬੰਦ ਕੀਤਾ ਤਾਂ ਜਾਂ ਜਿਹਦਾ ਗਵਾਚਾ ਉਹਨੂੰ ਪਤਾ। ਉਦੋਂ ਬਾਅਦ ਕੀ ਹੇਰਾਫੇਰੀ ਹੁੰਦੀ ਹੈ, ਉਹਦਾ ਕੌਣ ਜ਼ਿੰਮੇਵਾਰ ਆ, ਕਿਹਦੀ ਮਿਲੀ ਭਗਤ ਹੋ ਸਕਦੀ ਹੈ, ਉਹ ਗੱਲਾਂ ਕਰਾਂਗੇ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋ ਕੇ ਦਵਿੰਦਰ ਹੋਠੀ ਨਾਲ ਗੱਲ ਕਰਾਂਗੇ, ਅਤੇ ਨਾਲ ਨਾਲ ਸੁਣਨ ਵਾਲੀ ਗੱਲ ਆ, ਧਿਆਨ ਦੇ ਨਾਲ ਸੁਣਨ ਵਾਲੀ ਗੱਲ ਆ, ਜ਼ਰੂਰ ਸੁਣਿਓ, ਅਤੇ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਹਾਜ਼ਰ ਆ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਚੌਂਕੀਦਾਰ ਤੁਹਾਡਾ ਅਤੇ ਹੋਕਾ ਦੇਣ ਵਾਸਤੇ, ਜਾਗਦੇ ਰਹੋ, ਜਾਗਦੇ ਰਹਿਣ ਵਾਸਤੇ ਕੀ ਕਰਨਾ ਚਾਹੀਦਾ। ਆਪਾਂ ਗੱਲਬਾਤ ਕਰਦੇ, ਦਵਿੰਦਰ ਹੋਠੀ ਸਾਡੇ ਨਾਲ ਫੋਨ ਲਾਈਨ 'ਤੇ ਹੈਗੇ ਨੇ। ਬੜੀ ਵਧੀਆ ਇੰਟਰਸਟਿੰਗ ਸਟੋਰੀ ਔਰ ਸ਼ੁਰੂ ਤੋਂ ਇੰਡ ਤੱਕ ਸੁਣਨ ਵਾਲੀ ਹੁੰਦੀ, ਕਈ ਵਾਰੀ ਜਦੋਂ ਆਪਾਂ ਫੇਸਬੁੱਕ 'ਤੇ ਵੀਡੀਓ ਦੇਖਦੇ ਲਿਖਿਆ ਹੁੰਦਾ ਅੰਤ ਤੱਕ ਦੇਖੇ ਜਾਂ ਵਾਚ ਟਿਲ ਐਂਡ, ਤੋਂ ਐਂਡ 'ਤੇ ਕੁਛ ਵੀ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਉੱਦਾਂ ਹੀ ਲਿਖਦੇ ਵੀ ਲੋਕ ਤਾਂ ਕਿ ਦੇਖਣ ਪੂਰੀ 'ਤੇ ਕੋਈ ਗੱਲ ਨਹੀਂ, ਬਾਤ ਨਹੀਂ। ਪਰ ਇਹ ਜਿਹੜੀ ਦਵਿੰਦਰ ਹੋਠੀ ਸਾਹਿਬ ਗੱਲਬਾਤ ਸੁਣਾਉਣਗੇ ਉਹ ਵਾਕਈ ਸਾਨੂੰ ਅਵੇਅਰ ਵੀ ਕਰਦੀ ਹੈ ਅਤੇ ਸਾਨੂੰ ਦੱਸਦੀ ਵੀ ਹੈ ਵੀ ਕੀ ਸਾਨੂੰ ਕਰਨਾ ਚਾਹੀਦਾ। ਜੀ ਹੋਠੀ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ। ਸਤਿ ਸ਼੍ਰੀ ਅਕਾਲ ਭਾਅ ਜੀ, ਥੈਂਕ ਯੂ। ਅੱਜ ਠੱਗਾਂ ਨੂੰ ਫੜ ਹੀ ਲਿਆ ਫਿਰ ਦੁਬਾਰਾ, ਹੈ ਨਾ। ਇਹ ਦੇਖੋ ਜੀ, ਕੰਮ ਹੋ ਹੀ ਜਾਂਦੇ ਸਾਡੇ ਆਹ, ਹੁਣ ਸੁਖਦੀਪ ਸੰਘਾ ਸਾਹਿਬ ਦੱਸ ਰਹੇ ਨਿਊਯਾਰਕ ਤੋਂ ਬ੍ਰੇਕ 'ਚ, ਹਾਂਜੀ, ਕ੍ਰੈਡਿਟ ਕਾਰਡ ਅਪਲਾਈ ਕੀਤਾ। ਅੱਛਾ ਜੀ, ਆਇਆ ਨਹੀਂ ਅਤੇ $4,500 ਦਾ ਮੈਸੇਜ ਆ ਗਿਆ ਵੀ ਤੁਸੀਂ, ਥੈਂਕ ਯੂ ਤੁਹਾਡਾ ਵੀ ਤੁਸੀਂ ਸੋਨਾ ਜਿਹੜਾ ਖਰੀਦਿਆ ਫਲਾਣੇ ਸੁਨਿਆਰੇ ਤੋਂ $4,500 ਖਰਚ ਕੇ, ਅਤੇ ਤੁਹਾਡੀ ਬੜੀ ਮਿਹਰਬਾਨੀ। ਉਹ ਅੱਛਾ, ਉਸੇ ਕ੍ਰੈਡਿਟ ਕਾਰਡ ਤੋਂ ਜਿਹੜਾ ਆਇਆ ਸੀ, ਕ੍ਰੈਡਿਟ ਕਾਰਡ ਘਰੇ ਪਹੁੰਚਾ ਹੀ ਨਹੀਂ ਜੀ।
ਅਪਲਾਈ ਕੀਤਾ ਔਰ ਮੈਂ ਬ੍ਰੇਕ ਤੋਂ ਪਹਿਲਾਂ ਵੀ ਇਹ ਗੱਲ ਕਰਦਾ ਸੀ ਵੀ ਸੋਚਣ ਵਾਲੀ ਗੱਲ ਇਹ ਹੈ ਵੀ ਘੁੰਡੀ ਕਿੱਥੇ ਆ ਬਹੁਤ ਹੀ ਨੇੜ ਪਿਆ ਆ ਜਿੱਦਾਂ ਆਪਾਂ ਪੁਰਾਣਾ ਸ਼ੇਰ ਆ ਤੇ ਠੱਗਣ ਦੇ ਨੇ ਤੇ ਨਵੇਂ ਬਹਾਨੇ ਲੱਭੀ ਜਾਂਦੇ ਆ ਦੁਨੀਆ ਠੱਗ ਉਹਨੂੰ ਤਿਆਰ ਬੈਠੀ ਉਹ ਠੱਗੀ ਜਾਂਦੇ ਆ ਹਨਾ ਤੇ ਨਵੇਂ ਤੋਂ ਨਵਾਂ ਤਰੀਕਾ ਉਹ ਕੱਢਦੇ ਆ ਜੀ ਦਵਿੰਦਰ ਇੱਕ ਤਾਂ ਕਾਰਨ ਹੁੰਦਾ ਸੀ ਲਾਲਚ ਵਸ ਕਰਦੇ ਉਹ ਹੁਣ ਸਮਾਂ ਪਿੱਛੇ ਰਹਿ ਗਿਆ ਉਹ ਗੱਲ ਤਾਂ ਹੈ ਨਹੀਂ ਜਿਹੜਾ ਬੈਂਕਾਂ ਵਾਲੇ ਹੁੰਦੇ ਨੇ ਬੈਂਕ ਦੇ ਵਿੱਚੋਂ ਪੈਸੇ ਉੱਡ ਜਾਂਦੇ ਨੇ ਤੁਹਾਡੇ ਕੋਲ ਕੋਡ ਮੰਗਦੇ ਨੇ ਕੋਡ ਜਿਹੜਾ ਹੈਗਾ ਕਈ ਵਾਰੀ ਦੇ ਦਿੰਦੇ ਉਹ ਲਾਲਚ ਦੇ ਵਿੱਚ ਵੀ ਸਾਨੂੰ ਪੈਸੇ ਜਮ੍ਹਾਂ ਹੋ ਜਾਣੇ ਆ ਅਤੇ ਉਹ ਫਿਰ ਉਦੋਂ ਬਾਅਦ ਕੰਮ ਖਰਾਬ ਹੁੰਦਾ ਹੈ ਅਤੇ ਤੁਹਾਡੀ ਜਿਹੜੀ ਇੱਥੇ ਸਟੋਰੀ ਹੋਈ ਉਹ ਬਹੁਤ ਹੀ ਇੰਟਰਸਟਿੰਗ ਹੈਗੀ ਆ ਔਰ ਮੈਂ ਖਾਸ ਤੌਰ 'ਤੇ ਬੀਬੀਆਂ ਭੈਣਾਂ ਨੂੰ ਬੇਨਤੀ ਕੀਤੀ ਹੈ ਭਾਈ ਧਿਆਨ ਨਾਲ ਸੁਣਿਓ ਉੱਦਾਂ ਦਾ ਕੰਮ ਕਦੇ ਨਾ ਕਰੋ ਕਈ ਵਾਰੀ ਅਸੀਂ ਕਰ ਜਾਂਦੇ ਹਾਂ ਵੀ ਸ਼ਾਇਦ ਚਲੋ ਆਹ ਕਰ ਲਈਏ ਸਲਾਹ ਜ਼ਰੂਰ ਲੈ ਲਓ ਕਿਸੇ ਦੀ ਗੱਲ ਕਰਨ ਤੋਂ ਪਹਿਲਾਂ ਗੱਲ ਇੱਦਾਂ ਹੁੰਦੀ ਨਾ ਭਾਜੀ ਆਪਣੇ ਤੋਂ ਜਿਹੜਾ ਜਿਹੜੇ ਬਹੁਤ ਜ਼ਿਆਦਾ ਲੋਕ ਸਾਰੇ ਨਹੀਂ ਪਰ ਕਾਫੀ ਵੱਡਾ ਤਬਕਾ ਆਪਣੇ ਵਿੱਚ ਮੈਂ ਵੀ ਉਹਨਾਂ 'ਚ ਹੀ ਹੋਣਾ ਆ ਜਿਨ੍ਹਾਂ ਨੇ ਆਪਾਂ ਸਕੂਲ ਦੇ ਵਿੱਚ ਕੰਪਿਊਟਰ ਨਹੀਂ ਸਿੱਖਿਆ ਹਨਾ ਇੱਦਾਂ ਬਸ ਪੜ੍ਹ ਕੇ ਮਾੜਾ ਮੋਟਾ ਜਿਹੜਾ ਇਹਦਾ ਬੇਸਿਕ ਕੰਮ ਆਪਣੇ ਰੋਜ਼ ਦੇ ਕੰਮ ਦਾ ਹੋ ਸਕਦਾ ਹੈ ਨਾ ਵੀ ਜੇ ਉਹ ਮਾੜਾ ਮੋਟਾ ਆਪਾਂ ਕਰੀਦਾ ਹੀ ਆ ਬਿਲਕੁਲ ਉਹ ਜਦੋਂ ਫਿਰ ਆਪਾਂ ਇੱਕ ਪਾਸੇ ਖੋਲ ਕੇ ਦੂਜੇ ਪਾਸੇ ਹੈਕਰਾਂ ਨਾਲ ਲੱਗ ਪਈਦਾ ਉਹ ਤਾਂ ਖਿੱਚ ਕੇ ਲੈ ਜਾਂਦੇ ਬਾਬਾ ਸਾਰਾ ਕੁਝ ਮੈਂ ਏਦਾਂ ਦਾ ਮਤਲਬ ਕਦੀ ਨਾ ਭੁੱਲ ਕੇ ਕਿਸੇ ਨਾ ਕਰੇ ਨਾ ਆਉਣਾ ਕਿਸੇ ਨਾਲ ਨਾ ਖੋਲੇ ਜੋ ਮੈਂ ਦੇਖਿਆ ਗੁਆਂਢ 'ਚ ਬਿਲਕੁਲ ਤੇ ਖੈਰ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮਾਹੌਲ ਥੋੜ੍ਹਾ ਜਿਹਾ ਹਲਕਾ ਫੁਲਕਾ ਕਰਦਾ ਇੱਕ ਵਾਰੀ ਤੇ ਛੋਟਾ ਜਿਹਾ ਸ਼ੇਰ ਹੈ ਉਸ ਤੋਂ ਬਾਅਦ ਨਾ ਕੋਈ ਕਵਿਤਾ ਕੋਈ ਨਹੀਂ ਸੁਣੀ ਫਿਰ ਮੈਂ ਗੱਲ ਹੀ ਦੱਸੂੰਗਾ ਕਹਿੰਦੇ ਵੀ ਠੱਗ ਲੋਕ ਜੋ ਕਿੱਦਾਂ ਠੱਗਦੇ ਗੱਲਾਂ ਦੱਸੇ ਜੀਤੂ ਜੀਤੂ ਬੁੜਾ ਠੱਗ ਲੋਕ ਜੋ ਕਿੱਦਾਂ ਠੱਗਦੇ ਗੱਲਾਂ ਦੱਸੇ ਜੀਤੂ ਇੰਟਰਨੈਟ ਤੇ ਕੁਝ ਦਿਨ ਪਹਿਲਾਂ ਠੱਗ ਲਿਆ ਠੱਗਾਂ ਨੇ ਮੀਤੂ ਮੀਤੂ ਠੱਗਣ ਤੋਂ ਬਾਅਦ ਠੱਗਾਂ ਨੇ ਫਿਰ ਠੱਗ ਲਿਆ ਜੀਤੂ ਪਰ ਜਿਹੜੇ ਠੱਗਦੇ ਨਾਲ ਨੈਣਾ ਦੇ ਉਹ ਖਾਂਦੇ ਸੀਤਾ ਫਲ ਤੇ ਚੀਕੂ ਬੋਲੋ ਤਰਾ ਵਾਲਾ ਅੱਛਾ ਸੀਤਾ ਫਲ ਤੇ ਚੀਕੂ ਦਾ ਕੀ ਰੌਲਾ ਹੈ ਲੋਕੀ ਕਹਿੰਦੇ ਵੀ ਬਾਗ ਲਾਉਣੇ ਚਾਹੀਦੇ ਇੰਡੀਆ 'ਚ ਕਿਹਨੇ ਕੀ ਸੀਤਾ ਫਲ ਤੇ ਚੀਕੂ ਕੀ ਹੁੰਦਾ ਚੀਕੂ ਤਾਂ ਪਤਾ ਚਲੋ ਸੀਤਾ ਫਲ ਆ ਸੀਤਾ ਫਲ ਵੀ ਹੁੰਦਾ ਇੱਥੇ ਆਪਾਂ ਨੂੰ ਮਿਸਲ ਕਹਿੰਦੇ ਹਾਂ ਆਵਾਗਾ ਤੁਹਾਨੂੰ ਤੁਹਾਨੂੰ ਗੱਲ ਦਾ ਨਹੀਂ ਪਤਾ ਲੱਗਾ ਕਿ ਕਾਹਦੇ ਬੋਲੇ ਕਾਹਦੇ ਸ਼ੇਅਰ ਲਿਖਿਆ ਗਿਆ ਇਹ ਹਾਂ ਨਹੀਂ ਮੈਨੂੰ ਸੁਣੀ ਨਹੀਂ ਤਾਜੀ ਤਾਜੀ ਨਹੀਂ ਤਾਜੀ ਤਾਜੀ ਸੁਣੀ ਮੈਨੂੰ ਲੱਗਦਾ ਜਿਹੜੇ ਆਪਣੇ ਸੈਕੜੇ ਨੇ ਉੱਥੇ ਸਾਹਿਬ ਰਾਮਦੇਵ ਉਹਨਾਂ ਨੇ ਕਿਹਾ ਨਹੀਂ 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 ਇਹ ਉਹ ਆਪਣੇ ਜਿਹੜੇ ਇਹ ਤਾਂ ਬਹੁਤ ਮਸ਼ਹੂਰ ਹੋਇਆ ਕਿੱਸਾ ਬਹੁਤਿਆਂ ਨੂੰ ਸਮਝ ਪੈ ਗਈ ਹੋਣੀ ਆ ਜਿਹੜਾ ਸ਼ੇਅਰ ਸੁਣਿਆ ਉਹ ਆਪਣੇ ਵੀਡੀਓ ਇੱਕ ਲੀਕ ਹੋਈ ਆ ਉਹ ਜਿਹੜੇ ਉਹਨਾਂ ਦੇ ਦੋਸਤ ਆ ਆਪਣੇ ਪੰਜਾਬ ਦੇ ਸੀਐਮ ਸਾਹਿਬ ਦੇ ਉਹ ਫੋਨ ਤੇ ਉਹਨਾਂ ਨੂੰ ਆਰਡਰ ਕਰ ਰਹੇ ਆ ਸੀਐਮ ਸਾਹਿਬ ਨੂੰ ਮੈਨੂੰ ਸੀਤਾ ਫਲ ਲਿਆ ਦਿਓ ਤੇ ਮੈਨੂੰ ਚੀਕੂ ਤੈਨੂੰ ਭੇਜ ਦਿੱਤਿਆ ਤਾਂ ਸੀਤਾ ਫਲ ਕਿਤੇ ਸੀਤਾ ਫਲ ਵੀ ਭੇਜੋ ਉਹ ਕਹਿੰਦੇ ਮੈਂ ਭੇਜ ਦਿੰਦਾ ਉਹ ਵੀ ਕੋਈ ਨਹੀਂ ਮੀਟਿੰਗ ਵਿੱਚ ਵੀਜੀ ਹੈ ਥੋੜ੍ਹਾ ਜਿਹਾ ਉਹ ਇੱਕ ਵੀਡੀਓ ਹੋਈ ਆ ਵਾਇਰਲ ਨਹੀਂ ਬਣਾਇਆ ਕਿਸੇ ਨੇ ਬਣਾਈ ਆ ਕਿ ਸੱਚੀ ਤਾਂ ਨਹੀਂ ਹੋਣੀ ਵੀਡੀਓ ਹੁਣ ਸੀਐਮ ਥੋੜ੍ਹੀ ਸੀਤਾ ਫਲ ਦੇਊਗੇ ਆ ਕੇ ਮੰਤਰੀਆਂ ਨੂੰ ਦੇਖੋ ਅੱਜ ਕੱਲ੍ਹ ਟੈਕਨੋਲੋਜੀ ਇੰਨੀ ਆ ਕੁਛ ਵੀ ਕਹਿ ਸਕਦੇ ਬਣਾਈ ਵੀ ਜਾ ਸਕਦੀ ਆ ਪਰ ਜੋ ਕੁਛ ਦੇਖਣ ਤੋਂ ਤਾਂ ਏਦਾਂ ਲੱਗ ਰਿਹਾ ਕਿ ਬਿਲਕੁਲ ਅਸਲੀ ਆ ਮੈਂ ਕੱਲ ਨੂੰ ਮੰਤਰੀ ਕਹਿਣਗੇ ਮੈਨੂੰ ਗੋਭੀ ਲਿਆ ਦੋ 2 ਕਿਲੋ ਘਰੇ ਹੈ ਨੀ ਮੁੱਕੀ ਹੋਈ ਆ ਸੀਐਮ ਨੂੰ ਉਹ ਦੇਖੋ ਜੀ ਮੰਤਰੀ ਆ ਕੋਈ ਜਾਂ ਕੋਈ ਡਾਕਟਰ ਵਕੀਲ ਪਾਇਲਟ ਕੁਛ ਵੀ ਆ ਉਹ ਕਮੇਡੀਅਨ ਆ ਜੱਗੀ ਭਾਜੀ ਵਰਗਾ ਪਰ ਸਭ ਤੋਂ ਪਹਿਲਾਂ ਹਿਊਮਨ ਬੀਇੰਗ ਆ ਬੰਦੇ ਦੀਆਂ ਆਪਣੀਆਂ ਭਾਵਨਾਵਾਂ ਖੈਰ ਆਪਾਂ ਆਪਣੇ ਵਿਸ਼ੇ ਤੇ ਆਈਏ ਵੀ ਟਾਈਮ ਮੁੱਕ ਜਾਣਾ ਛੇਤੀ ਜੀ ਜੀ ਦੇਖੋ ਮੈਂ ਅੱਜ ਸਾਰੇ ਸੁਣਨ ਵਾਲੇ ਆਪਣੇ ਦਰਸ਼ਕਾਂ ਨੂੰ ਬੇਨਤੀ ਇਹ ਕਰਦਾ ਵੀ ਅੱਜ ਜਿਹੜੀ ਗੱਲ ਹੈ ਨਾ ਇਹ ਜ਼ਰੂਰ ਹੀ ਧਿਆਨ ਦੇ ਨਾਲ ਸੁਣਿਓ ਜੀ ਇੱਦਾਂ ਆਪਾਂ ਨੂੰ ਕਦੀ ਨਹੀਂ ਸੋਚਣਾ ਚਾਹੀਦਾ ਵੀ ਯਾਰ ਕਿਸੇ ਨਾਲ ਹੋ ਗਈ ਤੇ ਸਾਡੇ ਨਾਲ ਨਹੀਂ ਹੋਣੀ ਬਾਦਰ ਸਾਹਿਬ ਦਾ ਸ਼ੇਅਰ ਆ ਨਾ ਲੱਗੀ ਜੇ ਤੇਰੇ ਕਲੇਜੇ ਛੁਰੀ ਨਹੀਂ ਹੈ ਇਹਦਾ ਮਤਲਬ ਇਹ ਨਹੀਂ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ ਸਾਡੇ ਵੀ ਕਦੇ ਵੀ ਲੱਗ ਸਕਦੀ ਕਦੇ ਵੀ ਲੱਗ ਸਕਦੀ ਹੈ ਬਿਲਕੁਲ ਬਿਲਕੁਲ ਹਾਂਜੀ ਇਹ ਇਹ ਜਿਹੜਾ ਕਾਂਡ ਦੱਸਣ ਲੱਗਾ ਇਹ ਬਿਲਕੁਲ ਸਾਡੇ ਜਾਣ ਪਛਾਣ ਵਾਲੇ ਦਾ ਪਹਿਲਾਂ ਮੈਂ ਗੱਲ ਦੱਸ ਦਵਾਂ ਜੀ ਉਹਨਾਂ ਦੇ ਕੋਲ ਮੈਂ ਇਜਾਜ਼ਤ ਲੈ ਕੇ ਮੈਂ ਗੱਲ ਸਾਂਝੀ ਕਰਨ ਲੱਗਾ ਆ ਹਾਂਜੀ ਤੁਸੀਂ ਕਿਹਾ ਸੀ ਵੀ ਉਹ ਟੀਵੀ ਤੇ ਵੀ ਆ ਸਕਦੇ ਆ ਜਦੋਂ ਲੋਕਾਂ ਨੂੰ ਅਵੇਅਰ ਕਰਦੇ ਬਾਅਦ ਕਿਸੇ ਦਿਨ ਆਪਾਂ ਉਹਨਾਂ ਨੂੰ ਲੈ ਕੇ ਆਵਾਂਗੇ ਆਪ ਵੀ ਦੱਸਣਗੇ ਉਹ ਨਾ ਹਾਂ ਠੀਕ ਹੈ ਤੇ ਹਾਂਜੀ ਤੇ ਉਹ ਉਹਨਾਂ ਤੋਂ ਇਜਾਜ਼ਤ ਲੈ ਕੇ ਪੂਰੀ ਤਰ੍ਹਾਂ ਸਾਰਾ ਕੀਤਾ ਉਹ ਨਾਲੇ ਆਪਣੇ ਪ੍ਰੋਗਰਾਮ ਸੁਣਦੇ ਰਹਿੰਦੇ ਉਹ ਮੈਨੂੰ ਦੱਸਦੇ ਵੀ ਕਹਿੰਦੇ ਤੁਸੀਂ ਠੱਗੀਆਂ ਦੇ ਇੰਨੇ ਪ੍ਰੋਗਰਾਮ ਕੀਤੇ ਸਾਰੇ ਸੁਣੀ ਦੇ ਵੀ ਆ ਕਹਿੰਦੇ ਫੇਰ ਵੀ ਕੰਮ ਹੋ ਗਿਆ ਖੈਰ ਗੱਲ ਇਦਾਂ ਹੋਈ ਅੱਛਾ ਇਹਦਾ ਕਾਰਨ ਜ਼ਰੂਰ ਲੱਭਣਾ ਆਪਾਂ ਫਿਰ ਵੀ ਕਿਉਂ ਹੋਇਆ ਹਾਂਜੀ ਹਾਂਜੀ ਕਾਰਨ ਚਲੋ ਬਾਅਦ ਦੇ ਪ੍ਰੋਗਰਾਮ 'ਚ ਆਪਣੇ ਦਰਸ਼ਕ ਵੀ ਸਾਂਝ ਪਾਉਣਗੇ ਗੱਲ ਇੱਦਾਂ ਹੋਈ ਉਹ ਜਿਹੜੀ ਲੇਡੀ ਸੀ ਨਾ ਉਹ ਕਿਤੇ ਵਿਚਾਰੀ ਆਪਣਾ ਵਾਲਟ ਕਾਰ ਦੇ ਵਿੱਚ ਭੁੱਲ ਗਈ ਵਾਲਟ ਕਾਰ ਦੇ ਵਿੱਚ ਭੁੱਲ ਗਈ ਤੇ ਉਹ ਕਾਰ ਦੇ ਵਿੱਚ ਹੋ ਗਈ ਚੋਰੀ ਉਹਦੇ 'ਚ ਕੁਛ ਕ੍ਰੈਡਿਟ ਕਾਰਡ ਸੀਗੇ ਕੁਛ ਮੈਡੀਕਲ ਕਾਰਡ ਦੇ ਜੋ ਵੀ ਸਮਾਨ ਚਲੋ ਹੋਇਆ ਕਿ ਉਹਨੇ ਰਿਪੋਰਟ ਲਿਖਾ ਦਿੱਤੀ ਉਹਦੇ ਹਸਬੈਂਡ ਨਾਲ ਰਲ ਕੇ ਸਾਰਾ ਬੈਂਕ ਨੂੰ ਕਾਰਡ ਵੀ ਬੰਦ ਕਰਵਾ ਦਿੱਤੇ ਜਿਹੜੇ ਸੀਗੇ ਤੇ ਪੁਲਿਸ ਰਿਪੋਰਟ ਵੀ ਕਰਾ ਦਿੱਤੀ ਜਿੱਥੇ ਜਿੱਥੇ ਸੰਬੰਧਿਤ ਪੇਪਰ ਸੀਗੇ ਮੈਡੀਕਲ ਕਾਰਡ ਵਾਲੇ ਸੋਸ਼ਲ ਸਿਕਿਉਰਿਟੀ ਕਾਰਡ ਵੀ ਸੀ ਸ਼ਾਇਦ ਉੱਥੇ ਉੱਥੇ ਸੰਬੰਧਿਤ ਮਹਿਕਮਾ ਨੂੰ ਰਿਪੋਰਟ ਲਿਖਾ ਦਿੱਤੀ ਤੇ ਕਾਰਡ ਬੰਦ ਕਰਵਾ ਦਿੱਤੇ ਜੀ
ਫਿਰ ਜਿਹੜੀ ਅਗਲੀ ਚੀਜ਼ ਹੋਈ ਇਹ ਤੀਜੇ ਦਿਨ ਨਾ ਉਹਨੂੰ ਇੱਕ ਮੈਸੇਜ ਆਉਂਦਾ ਆ ਜਿੱਥੋਂ ਘੁੰਡੀ ਪੈਂਦੀ ਆ ਜਿਹੜੀ ਆਪਾਂ ਚੀਜ਼ ਲੱਭਣੀ ਆ ਉਹਦੇ ਫੋਨ ਦੇ ਉੱਪਰ ਇੱਕ ਮੈਸੇਜ ਵੱਜਦਾ ਉਹ ਆਪਣੇ ਹਸਬੈਂਡ ਉਹਦਾ ਹਸਬੈਂਡ ਕੰਮ ਤੇ ਆ ਘਰ ਵਾਲਾ ਕੰਮ ਤੇ ਆ ਉਹ ਘਰ ਵਾਲੇ ਨਾਲ ਫੋਨ ਤੇ ਲੱਗੀ ਆ ਐਨ ਉਸੇ ਵੇਲੇ ਗੱਲਾਂ ਕਰਦਿਆਂ ਕਰਦਿਆਂ ਤੇ ਘਰ ਵਾਲੀ ਦੇ ਫੋਨ ਤੇ ਮੈਸੇਜ ਵੱਜਦਾ ਕਹਿੰਦੇ ਥੈਂਕ ਯੂ ਫੋਰ ਸ਼ੋਪਿੰਗ ਫਰੋਮ ਦਾ ਬੈਸਟ ਬਾਏ ਤੇ ਤੁਸੀਂ ਕਹਿੰਦੇ ਸਾਡੇ ਕੋਲ ਮੈਂ ਪੰਜਾਬੀ ਦੱਸ ਦਿੰਦਾ ਵੀ ਮੈਨੂੰ ਅੰਗਰੇਜ਼ੀ ਮੈਨੂੰ ਆਪ ਮੇਰੀ ਮੁੱਕ ਜਾਣੀ ਕਹਿੰਦੇ ਵੀ ਤੁਸੀਂ $399 ਦੀ ਜਿਹੜੀ ਤੁਸੀਂ ਇੱਥੋਂ ਇਹ ਬੈਸਟ ਬਾਏ ਸ਼ੋਪਿੰਗ ਕੀਤੀ ਆ ਤੇ ਤੁਹਾਡੇ ਕਸਟਮਰ ਬਣਨ ਵਾਸਤੇ ਬਹੁਤ ਬਹੁਤ ਧੰਨਵਾਦ ਤੇ ਆਸ ਕਰਦੇ ਕਿ ਤੁਸੀਂ ਗਾਂਹ ਵੀ ਸਾਡੇ ਨਾਲ ਇੱਦਾਂ ਮੈਂ ਸ਼ੋਪਿੰਗ ਕਰਦੇ ਰਹੋਗੇ ਤੇ ਜੇ ਤੁਹਾਨੂੰ ਕੋਈ ਕੁਐਸਚਨ ਆ ਤੇ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਮਤਲਬ ਆਪਾਂ ਨਾਲ ਕਲੀਅਰ ਕਰਦੇ ਚਲੀ ਜਿਹੜੇ ਕਾਰਡ ਗਵਾਚੇ ਹੋਏ ਸੀ ਜਿਨ੍ਹਾਂ ਦੀ ਬੰਦ ਕਰਾਤੇ ਸੀ ਫੋਨ ਕਰਕੇ ਬੈਂਕਾਂ ਬੁੰਕਾਂ ਜਿੱਥੋਂ ਵੀ ਹੈ ਉਸ ਕਾਰਡ ਦਾ ਤੁਹਾਨੂੰ ਮੈਸੇਜ ਆਇਆ ਵੀ ਇਸ ਕਾਰਡ ਤੋਂ ਇੰਨੇ ਪੈਸੇ ਚਾਰਜ ਹੋ ਗਏ ਹਾਂਜੀ ਉਹਨਾਂ ਨੂੰ ਇਸ ਕਾਰਡ ਤੋਂ ਆਇਆ ਤੇ ਇਸ ਕਾਰਡ ਤੋਂ ਇੰਨੇ ਪੈਸੇ ਚਾਰਜ ਹੋਏ ਆ ਵੀ ਤੁਹਾਡਾ ਧੰਨਵਾਦ ਸਾ ਜੋ ਕਾਰਡ ਤੋਂ ਹੋਏ ਵੀ ਨੇ ਬਾਅਦ ਚੋਂ ਕਹਿੰਦੇ ਵੀ ਕਾਰਡ ਤੋਂ ਵੀ ਚੈੱਕ ਕਰ ਲਓ ਕਹਿੰਦੇ ਕਾਰਡ ਤੋਂ ਬੰਦ ਆ ਕਈ ਵਾਰੀ ਜਨਾਨੀਆਂ ਜ਼ਿਆਦਾ ਕਾਹਲੀਆਂ ਪੈ ਜਾਂਦੀਆਂ ਉਹ ਬੰਦਾ ਬਥੇਰਾ ਕਹੀ ਜਾਵੇ ਕਹਿੰਦਾ ਵੀ ਜੇ ਪਹਿਲੀ ਤੇ ਗੱਲ ਤੈਨੂੰ ਫੋਨ ਕਰਨ ਦੀ ਲੋੜ ਨਹੀਂ ਆਪਾਂ ਸਭ ਕੁਝ ਬੰਦ ਕਰਾਇਆ ਪਰ ਫਿਰ ਵੀ ਜੇ ਤੂੰ ਬਿਲਕੁਲ ਹੀ ਸ਼ੱਕ ਕੱਢਣੀ ਆ ਤੇ ਤੂੰ ਆਪਣੇ ਕਾਰਡ ਵਾਲਿਆਂ ਨੂੰ ਫੋਨ ਕਰ ਬੈਂਕ ਨੂੰ ਜਿੱਥੇ ਦਾ ਕਾਰਡ ਆ ਵੈਲ ਫਾਰਗੋ ਦਾ ਕਾਰਡ ਸੀ ਤੂੰ ਉਹਨਾਂ ਨੂੰ ਫੋਨ ਕਰ ਉਹਨਾਂ ਨੂੰ ਪੁੱਛ ਲਾ ਵੀ ਕਾਰਡ ਵਰਤਿਆ ਗਿਆ ਵੀ ਤੂੰ ਉਹ ਪੰਗੇ 'ਚ ਨਾ ਪਿਆ ਬੈਸਟ ਬਾਏ ਨੇ ਕਿਹਾ ਤੈਨੂੰ ਪੈਸੇ ਦੇਣੇ ਨੇ ਕਿੱਦਾਂ ਕਹਿੰਦੀ ਠੀਕ ਹੈ ਕਹਿ ਕੇ ਉਹਨੇ ਫੋਨ ਕੱਟਤਾ ਕਹਿੰਦੀ ਮੈਂ ਬੈਂਕ ਨੂੰ ਕਰਦੀ ਹਾਂ ਚੱਕ ਕੇ ਫੋਨ ਉਸੇ ਨੰਬਰ 'ਤੇ ਘੁਮਾਤਾ ਜਿਹੜਾ ਉਹ ਨੰਬਰ ਆਇਆ ਸੀ ਉਹ ਕਹਿੰਦੇ ਵੀ ਅੱਛਾ ਉਹ ਕਹਿੰਦੇ ਮੈਂ ਤਾਂ ਸ਼ੋਪਿੰਗ ਕੀਤੀ ਨਹੀਂ ਤੇ ਮੇਰੇ ਤਾਂ ਕਾਰਡ ਗਵਾਚ ਗਿਆ ਆ ਉਹ ਕਹਿੰਦੇ ਅੱਛਾ ਕਾਰਡ ਗਵਾਚ ਗਿਆ ਚਲੋ ਇੱਦਾਂ ਕਰਦੇ ਆ ਕਹਿੰਦੇ ਵੀ ਤੂੰ ਇਹ ਤੈਨੂੰ ਵਾਪਸ ਅਸੀਂ ਤੇਰੇ ਪੈਸੇ ਜਿਹੜੇ ਆ ਇਹ $399 ਜਿਹੜੇ ਆ $400 ਤੈਨੂੰ ਮੈਂ ਅਸੀਂ ਵਾਪਸ ਪਾ ਦਿੰਦੇ ਆ ਅੱਛਾ ਤੇ ਉਹ ਜਨਾਨੀ ਨੂੰ ਹੋ ਗਿਆ ਵੀ ਲੈ ਮੇਰੇ ਤਾਂ ਪੈਸੇ ਵਾਪਸ ਕਰਾਉਣ ਲੱਗੀ ਆ ਘਰ ਵਾਲਾ ਤਾਂ ਐਵੇਂ ਬੋਲੀ ਜਾਂਦਾ ਸੀ ਨਾ ਮੈਂ ਕਰਾਉਣੀ ਪੈਸੇ ਵਾਪਸ ਸ਼ੁਰੂ ਕਰਕੇ ਉਹਨੂੰ ਕਹਿੰਦੇ ਵੀ ਤੂੰ ਇੱਦਾਂ ਕਰ ਹਾਂ ਉਹਨੂੰ ਇੱਕ ਵੈਬਸਾਈਟ ਦੱਸੀ ਕਹਿੰਦੇ ਆ ਪਹਿਲਾਂ ਆਪਣਾ ਤੂੰ ਕਰ ਲਾ ਆਪਣਾ ਬੈਂਕ ਲੌਗਇਨ ਕਰ ਲਾ ਆਪਣੇ ਕੰਪਿਊਟਰ ਦੇ ਉੱਤੇ ਪਹਿਲਾਂ ਉਹਨੇ ਕੀਤਾ ਐਪਲ ਦੇ ਉੱਤੇ ਕੀਤਾ ਉੱਥੇ ਨੀ ਕਹਿੰਦੇ ਨੇ ਇੱਥੇ ਨੀ ਗੱਲ ਬਣਨੀ ਉਹਨੇ ਉਹ ਵਿੰਡੋ ਵਾਲੇ ਕੰਪਿਊਟਰ ਤੇ ਕੀਤਾ ਲੈਪਟਾਪ ਤੇ ਉੱਥੇ ਵੀ ਨੀ ਕਹਿੰਦੇ ਕੋਈ ਐਂਡਰਾਇਡ ਦੀ ਡਿਵਾਈਸ ਹੈਗੀ ਤੂੰ ਉੱਥੇ ਕਰ ਚਲੋ ਐਂਡਰਾਇਡ ਦਾ ਲੈਪਟਾਪ ਸੀ ਕਰ ਉੱਥੇ ਉਹਨੇ ਬੈਂਕ ਖੋਲ ਲਈ ਫਿਰ ਉਹਨੂੰ ਕਹਿੰਦੇ ਤੂੰ ਇੱਦਾਂ ਕਰ ਬੈਂਕ ਖੁੱਲੀ ਰਹਿਣ ਦੇ ਨਾਲ ਨਾਲ ਇੱਕ ਵੈਬਸਾਈਟ ਆ ਵੀ ਖੋਲ ਅੱਛਾ ਵੈਬਸਾਈਟ ਵੀ ਖੋਲ ਲਈ ਉਹਨੂੰ ਕੋਈ ਕੋਡ ਕਾਰਡ ਦੱਸਿਓ ਉਹ ਪਾ ਕੇ ਐਨ ਉਹਨਾਂ ਨੇ ਕੰਪਿਊਟਰ ਜਿਹੜਾ ਹੈਕ ਕਰ ਲਿਆ ਤੇ ਮੋਹਰੇ ਬੇਟੀ ਜਨਾਨੀ ਨੂੰ ਵੀ ਦੇਖਣ ਜਨਾਨੀ ਨੂੰ ਨਹੀਂ ਪਤਾ ਮੈਨੂੰ ਦੇਖਣ ਲੱਗ ਪਿਆ ਉਹ ਵੀ ਆਲੇ ਦੁਆਲੇ ਕੌਣ ਆ ਲਾਗੇ ਛਾਗੇ ਕੌਣ ਹੈਗਾ ਕੌਣ ਆ ਸਾਰੀਆਂ ਬਾਜਾਂ ਫੋਨ ਕੰਪਿਊਟਰ ਪੂਰਾ ਹੈਕ ਕਰ ਲਿਆ ਉਹ ਤੁਹਾਡਾ ਬੁਲਾ ਨਾਲ ਹੀ ਸਰ ਨਾਲ ਹੀ ਉਹਨਾਂ ਨੇ ਦੇਖ ਲਿਆ ਕਿ ਬੈਂਕ 'ਚ ਕਿੰਨੇ ਪੈਸੇ ਆ ਅਕਾਊਂਟ ਵੀ ਸਭ ਕੁਝ ਜੋ ਕੁਝ ਕੰਪਿਊਟਰ ਦੇ ਸੀ ਕੰਪਿਊਟਰ ਦੇ ਵਿੱਚ ਜੋ ਕੋਈ ਫੋਟੋ ਫਾਟੋ ਜੋ ਕੁਝ ਸਭ ਕੁਝ ਉਹਨਾਂ ਨੇ ਕਰ ਲਿਆ ਹਨਾ ਚਲੋ ਉਹ ਵੀ ਗੱਲ ਹੋਈ ਆਈ ਉਹਦੇ ਤੋਂ ਬਾਅਦ ਕੀ ਹੋਇਆ ਉਹ ਬੰਦਾ ਕਹਿੰਦਾ ਚਲੋ ਇੱਦਾਂ ਕਰਦੇ ਅਕਾਊਂਟ ਖੁੱਲ੍ਹਾ ਤੁਸੀਂ ਇੱਦਾਂ ਕਰੋ ਤੁਸੀਂ ਆਪਣੇ ਵਿੱਚ ਭਰ ਦਿਓ ਇੱਥੇ ਇਸ ਤਰ੍ਹਾਂ ਦੇ ਤੁਸੀਂ ਲਿਖ ਦਿਓ $300 ਹਨਾ ਜਿਹੜੇ ਮੈਂ ਭੇਜਣੇ ਆ $399 ਜੋ ਵੀ ਆ ਉਹ ਵਿੱਚ ਪਾ ਦਿਓ ਜਿੰਨੇ ਤੁਹਾਡੇ ਨਿਕਲੇ ਆ ਅਸੀਂ ਤੁਹਾਨੂੰ ਪੈਸੇ ਵਾਪਸ ਕਰ ਦਿੰਦੇ ਆ ਉਹ ਲੇਡੀ ਨੇ ਮੇਰੇ $300 ਪਾਤਾ ਉਹਦੇ ਦੱਸਣ ਮੁਤਾਬਕ ਉਹਨੇ $300 ਪਾਤਾ ਤੇ ਉਹ ਬੰਦੇ ਨੇ ਉਹ ਕਿਉਂ ਕੰਪਿਊਟਰ ਹੈਕ ਕੀਤਾ ਸੀ ਉਹਨੇ ਬੰਦੇ ਨੇ ਉਧਰੋਂ 2-0 ਹੋਰ ਮਾਰ ਕੇ ਤੇ $30,000 ਬਣਾਤਾ ਅੱਛਾ ਵੀ ਤੁਹਾਡੇ ਉਹਨਾਂ ਦੇ ਜਿਹੜਾ ਕਿਹਾ ਗਿਆ ਸੀ ਅਕਾਊਂਟ ਦੇ ਵਿੱਚ $30,000 ਆ ਗਿਆ $30,000 ਆ ਗਿਆ ਉਹ ਜਿਹੜਾ ਕੰਪਿਊਟਰ ਦੇ ਉੱਪਰ ਉਹਨੂੰ 30 ਉਹਦਾ ਅਕਾਊਂਟ ਬੈਂਕ ਖੋਲ੍ਹੀ ਸੀ ਕੰਪਿਊਟਰ ਦੇ ਉੱਪਰ ਉਹਨਾਂ ਆਪਣੀ ID ਹੈ ਨਾ ਉਹ ਕੰਪਿਊਟਰ ਦੇ ਵਿੱਚ ਉਹਨੂੰ ਉਹਦਾ ਬੈਂਕ ਦੇ ਵਿੱਚ ਜੋ ਸੀਗੇ ਪੈਸੇ ਮੇਰਾ ਖਿਆਲ 36-37,000 ਡਾਲਰ ਸੀ ਉਹਨੂੰ 66,000 ਦੇਣ ਲੱਗ ਪਿਆ ਵਿੱਚ 30 ਹੋਰ ਪੈ ਗਏ ਅੱਛੇ ਰੱਖ ਅੱਛਾ ਦੂਜੇ ਪਾਸੇ ਉਹਨੇ ਐਪ ਦੇ ਉੱਤੇ ਵੀ ਖੋਲ੍ਹੇ ਤੇ ਐਪ ਉੱਪਰ ਨਾ ਦਿੱਤੇ ਤੇ ਜਦੋਂ ਉਹ ਬੰਦੇ ਨੇ ਦੇਖਿਆ ਉਹ 30,000 ਬੰਦਾ ਨਾਲ ਹੀ ਲੱਗਦਾ ਪਿੱਟਣ ਉਹ ਮੇਰੇ ਤੋਂ ਕਹਿੰਦਾ ਬਹੁਤ ਵੱਡੀ ਮਿਸਟੇਕ ਹੋ ਗਈ ਆ ਤੇ ਮੇਰੇ ਤੋਂ ਕਹਿੰਦਾ ਵੀ ਆ 30,000 ਹੋ ਗਿਆ ਕਹਿੰਦਾ ਮੈਨੂੰ ਤਾਂ ਕਹਿੰਦਾ ਕੱਢ ਦੇ ਨਾ ਜੋਬ ਤੋਂ ਮੇਰੀ ਮਿਹਨਤ ਆ ਮੇਰੇ ਪੈਸੇ ਵਾਪਸ ਕਰ ਦੇ ਉਹ ਉਹਨੇ ਨਾਲ ਬੈਂਕ 'ਚੋਂ ਦੇਖਿਓ ਕਹਿੰਦੇ ਐਪ ਦੇ ਉੱਤੇ ਨਹੀਂ ਆਉਂਦੇ ਨੇ ਐਪ 'ਤੇ ਨਹੀਂ ਆਉਣੇ ਐਪ 'ਤੇ ਨਹੀਂ ਆਉਣੇ ਕਹਿੰਦਾ ਐਪ 'ਤੇ ਤਾਂ ਜੇ ਕੱਲ੍ਹ ਨੂੰ ਆਉਣੇ ਆ ਦੇਖ ਤੇਰੇ ਸਾਹਮਣੇ ਜੀ ਨਹੀਂ ਤੂੰ ਬੈਂਕ ਖੋਲ੍ਹੀ ਆ ਤੇਰੀ ਬੈਂਕ ਹੀ ਆ ਇਹ ਅੱਛਾ ਦੇਖ ਲਾ ਬਈ ਟੋਟਲ ਉਹਨੂੰ 66,000 ਦੇ ਫੰਡਿਆ ਉਹ ਕਹਿੰਦੀ ਠੀਕ ਆ ਅੱਛਾ ਕਹਿੰਦਾ ਵੀ ਮੇਰੀ ਮਿਹਨਤ ਵਾਲੀ ਗੱਲ ਆ ਫੋਨ ਨਾ ਕੱਟੀ ਠੀਕ ਆ ਤੇ ਕਹਿੰਦਾ ਵੀ ਮੇਰੇ ਜੇ ਕਹਿੰਦਾ ਬੌਸ ਕਹਿੰਦਾ ਮੇਰਾ ਆਉਣ ਵਾਲਾ ਜੇ ਬੌਸ ਆ ਗਿਆ ਕਹਿੰਦਾ ਵੀ ਏਡੀ ਵੱਡੀ ਗਲਤੀ ਕਹਿੰਦਾ ਮੈਨੂੰ ਬੜੇ ਮੁਸ਼ਕਲ ਹੋ ਗਏ ਜੋਬ ਮਿਲੀ ਆ ਮੈਂ ਸਾਰੇ ਪਰਿਵਾਰ ਨੂੰ ਪਾਲਦਾ ਇਕੱਲਾ ਹੀ ਮੈਂ ਕੰਮ ਕਰਦਾ ਮੈਂ ਜੇ ਬੌਸ ਆ ਗਿਆ ਤੇ ਮੇਰੀ ਪੱਕੀ ਛੁੱਟੀ ਆ ਤੇ ਹੋਰ ਕੋਈ ਕੇਸ ਮੈਨੂੰ ਮੈਂ ਉਹਨੂੰ ਉਹਨੂੰ ਸੋਚਣ ਦਾ ਮੌਕਾ ਹੀ ਨਹੀਂ ਦਿੱਤਾ
ਉਹਨੂੰ ਕਹੇ ਉਹ ਕਹਿੰਦੇ ਉਹ ਕਹਿੰਦੀ ਵੀ ਕਿੱਦਾਂ ਕਰਨਾ ਕਰ ਲਾ ਫਿਰ ਕਿੱਦਾਂ ਕੱਢ ਲਾ ਜਿਹੜੇ ਤੂੰ ਵਾਧੂ ਪਾਏਗੇ ਹਜੇ ਦਿੱਕਤ ਦੇਣੀ ਆ ਤੈਨੂੰ ਹੁਣ ਭੇਜਣੇ ਪੈਣੇ ਆ ਹੁਣ ਕਹਿੰਦਾ ਤਰੀਕਾ ਇੱਕੋ ਹੀ ਆ ਕਿਹਾ ਤੂੰ ਮੇਰੇ ਨਾਂ ਤੇ ਜਾ ਕੇ ਬੈਂਕ 'ਚ ਜਾ ਕੇ ਵਾਇਰ ਕਰ ਦੇ ਜਿਹਨੂੰ ਆਪਾਂ ਤਾਰ ਕਹੇ ਦਾ ਵੀ ਤਾਰ ਕਰੇ ਵਾਇਰ ਕਰ ਦੇ ਉਹਨੂੰ ਇਹ ਵੀ ਨਾ ਕਹਿੰਦਾ ਫੋਨ ਨਾ ਕੱਟੀ ਹੁਣ ਘਰ ਦੇ ਨਾਲ ਹੀ ਬੈਂਕ ਉਹਨਾਂ ਦੇ ਜਾਂ ਅਸੀਂ ਵੀ ਇੱਥੇ ਲਾਗੇ ਰਹਿੰਦੇ ਹਾਂ ਨਾ ਸਾਡੇ ਘਰਾਂ ਦੇ ਲਾਗੇ ਬੈਂਕ ਹੈ ਉਹ ਜਨਾਨੀ ਨੇ ਉਧਰੋਂ ਘਰ ਬਾਹਰ ਨੂੰ ਫੋਨ ਕਰੀ ਜਾਵੇ ਜਨਾਨੀ ਨੂੰ ਵੀ ਉਹ ਤੋਂ ਬਾਅਦ ਉਹਨੂੰ ਕੋਈ ਦੱਸਿਆ ਨਹੀਂ ਹੈ ਨਾ ਉਹ ਚੱਕੇ ਨਾ ਤੇ ਉਹਦਾ ਫੋਨ ਨਾ ਚੱਕੇ ਤੇ ਉਹਦੇ ਦਿਮਾਗ 'ਚ ਖੜਕ ਗਈ ਬਈ ਕੁਛ ਨਾ ਕੁਛ ਚੰਦ ਨਾ ਚੜ ਬੈਠੇ ਹੈ ਨਾ ਉਹਨੇ ਕੀ ਕੀਤਾ ਚਲੋ ਉਹਨੇ ਨਿਗਾਹ ਰੱਖਣੀ ਸ਼ੁਰੂ ਕੀਤੀ ਤੇ ਨਾ ਉਹਨੇ ਉਹਨੂੰ ਕਹਿੰਦਾ ਵੀ ਮੇਰੇ ਪੈਸੇ ਜਿਹੜੇ ਵਾਪਸ ਪਾਇਆ ਇਹਦੇ 'ਚ ਤੇ 29,000 ਤੇ $600 ਇਹਦਾ ਵਾਧੂ ਪੈ ਗਿਆ ਆ ਤੇ ਇਹ ਕਹਿੰਦਾ ਇਹ 30,000 ਕਹਿੰਦਾ ਪੈ ਗਿਆ ਆਪਣਾ 399 ਕੱਟ ਕੇ 400 ਕੱਟ ਕੇ 29,600 ਜਿਹੜਾ ਮੇਰਾ ਉਹ ਪਾ ਕੇ ਆ ਬੈਂਕ 'ਚ ਹੁਣੇ ਬਾਹਰ ਕਰ ਦੇ ਉਹ ਗਈ ਸਦੈਣ ਜਾ ਕੇ ਆਪਣਾ ਸਾਰਾ ਕੁਛ ਬਹਿ ਕੇ ਬੈਂਕ 'ਚ ਉਹਦੇ ਨਾਲ ਹੀ ਬਾਹਰ ਕਰ ਦਿੱਤੀ ਕਰਕੇ ਤੇ ਉਹਨੂੰ ਕਹਿੰਦਾ ਫੋਨ ਨਾ ਕੱਟੀ ਉਹਨੂੰ ਕਹਿੰਦਾ ਫੋਨ ਨਾ ਕੱਟੀ ਨਾਲ ਹੀ ਤੇ ਮੈਂ ਕਹਿੰਦਾ ਨਾਲ ਨਾਲ ਭਰਾ ਦੂੰਗਾ ਕਿੱਦਾਂ ਕਰਨੀ ਸਾਰਾ ਕੁਛ ਕਰਕੇ ਬੈਂਕ 'ਚ ਬਹਿ ਕੇ ਸੈਨ ਕਰਕੇ ਐਨ ਉਹਨੇ 29,600 ਪਾ ਤਾ ਉਹਨਾਂ ਗੱਲਾਂ ਕਰਦੀ ਕਰਦੀ ਮੁੜ ਕੇ ਘਰ ਇਹਦੇ ਨਾਲ ਹੀ ਲੱਗੀ ਹੁਣ ਉਹਦੇ ਘਰ ਵਾਲੇ ਦਿਮਾਗ 'ਚ ਖੜਕ ਗਏ ਵੀ ਉਹ ਵਾਰ ਵਾਰ ਬੈਂਕ ਖੋਲ ਦੇਖੇ ਵੀ ਕੁਛ ਚੰਦ ਨਾਲ ਚੱਲ ਗਿਆ ਉਹੀ ਗੱਲ ਹੋਈ ਉਹਨੇ ਬੈਂਕ ਖੋਲੀ ਤੋਂ ਦੇਖਿਆ ਵੀ ਹੁਣੇ ਹੀ ਪੈਸੇ ਨਿਕਲੇ ਉਹਨੇ ਚੱਕ ਕੇ ਫਟਾਫਟ ਉਹਨਾਂ ਨੂੰ ਉੱਥੇ ਫੋਨ ਕਰਤਾ ਕਸਟਮਰ ਸਰਵਿਸ ਨੂੰ ਬੈਂਕ ਵਾਲਿਆਂ ਨੂੰ ਬੈਂਕ ਆਫ ਅਮਰੀਕਾ ਨੂੰ ਤੇ ਆਪੇ ਆਹ ਗੱਲ ਹੋਈ ਆ ਤੇ ਏਦਾਂ ਪੈਸੇ ਨਿਕਲ ਗਿਆ ਵੀ ਇਹ ਫਰੋਡ ਆ ਉਹ ਬੈਂਕ ਵਾਲੇ ਕਹਿਣ ਤੇ ਫਰੋਡ ਕਿੱਦਾਂ ਹੋ ਗਿਆ ਵੀ ਇਹ ਕੋਈ ਬੰਦਾ ਜਾ ਕੇ ਉੱਥੇ ਬਹਿ ਕੇ ਕਰਕੇ ਆਇਆ ਤੇ ਬੈਂਕ 'ਚ ਬਹਿ ਕੇ ਤਸੱਲੀ ਨਾਲ ਸੈਨ ਕਰਕੇ ਮੇਕ ਸ਼ੋਰ ਕਰਕੇ ਆਇਆ ਕਿ ਪੈਸੇ ਪਹੁੰਚ ਗਿਆ ਕਿ ਨਹੀਂ ਬੰਦੇ ਨੂੰ ਪੁੱਛ ਕੇ ਮਿਲ ਗਿਆ ਕਿ ਨਹੀਂ ਮਿਲ ਗਿਆ ਤਸੱਲੀ ਕਰਕੇ ਗਿਆ ਤੇ ਇਹ ਫਰੋਡ ਨਹੀਂ ਗਾ ਉਹ ਕਹਿੰਦਾ ਵੀ ਬੈਂਕ ਤੇ ਕਹਿੰਦਾ ਜਾਂ ਮੇਰੇ ਕੋਲ ਆ ਸਾਡਾ ਜੁਆਇੰਟ ਅਕਾਊਂਟ ਆ ਜਾਂ ਕਹਿੰਦਾ ਮੇਰੀ ਘਰਵਾਲੀ ਦੇ ਕੋਲ ਆ ਮੈਂ ਕਹਿੰਦਾ ਕੰਮ ਤੇ ਬੈਠਾ ਘਰਵਾਲੀ ਕਹਿੰਦਾ ਮੇਰੇ ਘਰ ਨਿਆਣੇ ਸਕੂਲ ਨਿਆਣਿਆਂ ਦੀਆਂ ਆਨਲਾਈਨ ਕਲਾਸਾਂ ਲੱਗੀਆਂ ਉਹ ਪੜ੍ਹਾਉਣ ਡਈ ਆ ਕਹਿੰਦਾ ਵੀ ਮੇਰੀ ਵਾਈਫ ਦੇ ਕਹਿੰਦਾ ਕਾਰਡ ਕੂਡ ਚੋਰੀ ਹੋ ਗਿਆ ਵੀ ਇਨਫੋਰਮੇਸ਼ਨ ਕਿਸੇ ਕੋਲ ਹੋਣੀ ਕੋਈ ਹੋਰ ਹੀ ਬਣ ਕੇ ਚਲਾ ਗਿਆ ਹੋਣਾ ਤੇ ਤੁਸੀਂ ਬੰਦ ਕਰ ਦਿਓ ਹਜੇ ਤੇ ਚਲੋ ਬੁੜੀ ਕਹਿੰਦੀ ਵੀ ਹਾਲ ਦੀ ਘਰੀ ਕਹਿੰਦੀ ਸਭ ਕੁਛ ਮੈਂ ਇੱਥੇ ਫਰੀਜ਼ ਕਰਤਾ ਜੋ ਵੀ ਹੈਗਾ ਇੱਥੇ ਰੁਕ ਗਿਆ ਤੇ ਬਾਹਰ ਨੂੰ ਉੱਦਾਂ ਵੀ ਪੈਸੇ ਨਿਕਲਣ ਨੂੰ ਟਾਈਮ ਲੱਗਣੇ ਸੀ ਨਾ ਤੇ ਬਾਹਰ ਕੀਤੀ ਕਿੱਥੇ ਬਾਹਰ ਉਹ ਹਾਂਗਕਾਂਗ ਇੱਥੇ ਰੱਖ ਅੱਛਾ ਹਾਂਗਕਾਂਗ ਤੇ ਉਹ ਨਾਂ ਵੀ ਜਿਹੜਾ ਕੀਤਾ ਹੋਂਗ ਵੂਈ ਵੂ ਤੇ ਉਹ ਇੱਦਾਂ ਦਾ ਮੈਂ ਦੇਖ ਕੇ ਆਇਆ ਹੁਣ ਪੇਪਰ ਦੇ ਕੇ ਨਾ ਹੋਂਗ ਵੂਈ ਵੂ ਉਹ ਇੱਦਾਂ ਨਾ ਉਹ ਨਾਂ ਆਇਆ ਬੰਦੇ ਦਾ ਚੀਨੇ ਵਾਲਾ ਉਹਨੂੰ ਕਰਕੇ ਤੇ ਪੈਸੇ ਭੇਜ ਕੇ ਤਾਂ ਜਦੋਂ ਬੰਦੇ ਨੇ ਸਾਰਾ ਕੁਝ ਬੰਦ ਕਰਾਤਾ ਤੋਂ ਫਿਰ ਘਰ ਆਈ ਦਾ ਫੋਨ ਉਧਰ ਬੈਂਕ ਖੋਲ ਕੇ ਬੈਠੀ ਸੀ ਨਾ ਕੰਪਿਊਟਰ ਦੇ ਨਾਲ ਲੈਪਟਾਪ ਤੇ ਜਿਹੜੇ ਬਾਕੀ ਵਿੱਚ ਬਜੇ 6,000 ਉਹ ਮਾਂਜਣ ਨੂੰ ਕਰਦੇ ਸੀ ਉਸ ਟਾਈਮ ਤੇ ਉਹ ਵੀ ਉਹ ਤਾਂ ਗਏ ਆ ਜਿਹੜੇ ਹੁਣ ਬਾਕੀ ਬਜੇ 5-6,000 ਇਹ ਵੀ ਕੱਢੀਏ ਉਹਨਾਂ ਦੇ ਹੱਥ ਪੈਰ ਮਾਰਦੇ ਸੀ ਜਦੋਂ ਉਧਰੋਂ ਬੰਦੇ ਨੇ ਘਰ ਵਾਲੇ ਨੇ ਸਾਰਾ ਕੁਝ ਬੰਦ ਕਰਵਾਤਾ ਫਰੀਜ਼ ਕਰਵਾਤਾ ਉਹਦੇ ਕੰਪਿਊਟਰ ਦੇ ਉੱਪਰ ਸੈਨ ਆਫ ਵੀ ਹੋ ਗਿਆ ਨਾਲ ਹੀ ਜਦੋਂ ਸੈਨ ਆਫ ਹੋਏ ਤਾਂ ਦੁਬਾਰਾ ਸੈਨ ਆਫ ਕਰਨ ਲੱਗੇ ਤਾਂ ਉਹ ਬੰਦੇ ਦੇ ਫੋਨ ਦੇ ਉੱਪਰ ਬੈਂਕ ਨੇ ਮੈਸੇਜ ਭੇਜਿਆ ਉਹ ਵੀ ਆਹ ਕੋਡ ਆ ਪਾਓ ਤੇ ਫੇਰ ਖੁੱਲਣੀ ਆ ਨਾ ਤੇ ਉਹ ਘਰਵਾਈ ਨੇ ਫੇਰ ਫੋਨ ਕੀਤਾ ਬੰਦੇ ਨੂੰ ਬੰਦਾ ਉਦੋਂ ਬੈਂਕ ਦੇ ਵਾਲੀ ਬੁੜੀ ਨਾਲ ਲਗਾਇਆ ਫੇਰ ਘਰਵਾਈ ਨੇ ਉਹਨੂੰ ਫੋਨ ਕੀਤਾ ਵੀ ਮੈਨੂੰ ਕੋਡ ਦੇਈ ਫੇਰ ਉਹਨੇ ਉਹਦੇ ਦੱਸਣ ਮੁਤਾਬਕ ਫੇਰ ਉਹਨੇ ਥੋੜਾ ਜਿੱਦਾਂ ਵੀ ਦਿੱਤਾ ਪ੍ਰਸ਼ਾਦ ਹੈ ਨਾ ਵੀ ਕਹਿੰਦਾ ਵੀ ਤੂੰ ਇੱਧਰ ਆਇਆ ਇੱਧਰ ਆ ਉਹ ਮੇਰੇ ਨਾਲ ਗੱਲ ਕਰ ਇੱਧਰ ਹੋ ਗਈ ਆ ਉਹ ਇੱਧਰ ਪੈਸੇ ਨਿਕਲ ਗਏ ਆ ਉਹ ਉਹਨੂੰ ਫੇਰ ਕਰੀ ਜਾਵੇ ਕੁਛ ਨੀ ਹੋਇਆ ਤੁਸੀਂ ਘਬਰਾਓ ਨਾ ਉਹ ਜਿਹੜੇ ਵਾਧੂ ਸੀਗੇ ਉਹੀ ਨਿਕਲੇ ਆ ਉਹ ਕੁਛ ਨੀ ਹੋਇਆ ਆਪਣੇ ਅਕਾਊਂਟ ਨੂੰ ਕੁਛ ਨੀ ਹੋਇਆ ਉਹ ਉਹਨੇ ਉਹ ਕਹਿੰਦਾ ਵੀ ਜੋ ਵੀ ਮੇਰੇ ਤੋਂ ਫੜਿਆ ਬਣਦਾ ਸੀ ਜੋ ਮੌਕੇ ਤੇ ਜਿੰਦਾ ਉਹ ਕਹਿੰਦਾ ਮੈਂ ਕੀਤਾ ਤੇ ਕਹਿੰਦਾ ਮੈਂ ਕਿਹਾ ਤੂੰ ਇੱਦਾਂ ਕਰ ਵੀ ਹੁਣ ਮੇਰੇ ਬੈਂਕ ਵਾਲੀ ਬੁੜੀ ਨਾਲ ਗੱਲ ਕਰ ਵੀ ਉਹਨੇ ਕੁਛ ਪੁੱਛਣਾ ਆ ਮੇਰੇ ਨਾਲ ਉਹ ਫੋਨ ਤੇ ਲਗਾਇਆ ਬੰਦਾ ਉਹ ਕਹਿੰਦਾ ਯਾਰ ਢੱਠੇ ਖੂਹ ਜਾਵੇ ਬੰਦਾ ਫੋਨ ਕੱਟੇਦਾ ਹਜੇ ਹੋਰ ਮਾਜਰਾ ਉਹਨੇ ਅੱਛਾ ਉਹਨੇ ਫੋਨ ਕਟਵਾਇਆ ਜਦੋਂ ਉਹਨੂੰ ਫਿਰ ਲੈ ਕੇ ਆਇਆ 3-way ਕਾਲ ਤੇ ਨਾਲ ਹੀ ਵਾਈਫ ਨੂੰ ਤਾਂ ਆਪਣੀ ਨੂੰ ਨਾਲ ਹੀ ਉਹ ਬੈਂਕਰ ਲੱਗੀ ਸੀ ਨਾ ਬੁੜੀ ਉਹ ਜਦੋਂ ਉਹਨੂੰ ਪੁੱਛਿਆ ਉਹ ਕਹਿੰਦਾ ਵੀ ਇਹ ਕਹਿੰਦੀ ਹੈ ਵੀ ਕੋਈ ਬੈਂਕ 'ਚ ਗਿਆ ਆ ਤੇ ਆਪਣੇ ਤੋਂ ਗਿਆ ਨੀ ਕਹਿੰਦਾ ਤੂੰ ਤਾਂ ਨੀ ਬੈਂਕ ਗਈ ਉਹ ਕਹਿੰਦੀ ਹਾਂ ਮੈਂ ਗਈ ਸੀ ਉਹ ਕਹਿੰਦਾ ਇਹ ਪੈਸੇ ਤੂੰ ਭੇਜੇ ਆ ਕਹਿੰਦੀ ਹਾਂ ਉਹ ਕਹਿੰਦਾ ਮੇਰੇ ਥੱਲੇ ਟਰੱਕ ਨਿਕਲ ਗਿਆ ਦੌੜ ਚੱਲਾ ਹੀ ਪਿਆ ਹੀ ਬਣ ਗਿਆ ਹੈਨਾ ਤੇ ਉਹ ਮੈਨੂੰ ਪਤਾ ਵੀ ਨੀ ਕਹਿੰਦਾ ਉਹ ਬੰਦਾ ਕਹਿੰਦਾ ਮੈਨੂੰ ਕਹਿੰਦਾ ਪਤਾ ਵੀ ਨੀ ਵੀ ਇਹ ਬਣ ਗਿਆ ਤੇ ਉਹ ਫਿਰ ਜਦੋਂ ਉਹਨੇ ਬੁੜੀ ਨੇ ਉਹਨੇ ਕੀਤਾ ਉਹਨੂੰ ਦੱਸਿਆ ਉਹ ਫਿਰ ਕਹਿੰਦੀ ਵੀ ਸਾਰਾ ਫਰੋਡ ਆ ਫਿਰ ਉਹਨੂੰ ਪੁੱਛਿਆ ਵੀ ਕੀ ਹੋਇਆ ਉਹਨੇ ਦੱਸਿਆ ਬਾਕੀ ਉਹਨੂੰ ਜਿਹੜੀ ਬੈਂਕ ਵਾਲੇ ਉਹਨੂੰ ਆਪ ਹੀ ਪਤਾ ਸੀਗਾ ਬਾਕੀ ਉਹਨੇ ਆਪ ਹੀ ਦੱਸਤਾ ਕਹਿੰਦੀ ਆਹ ਸਾਈਟ ਖੋਲੀ ਸੀਗੀ ਤਾਂ ਉਹਨੇ 3 ਸਾਈਟਾਂ ਦੱਸੀਆਂ 3 ਵੈਬਸਾਈਟਾਂ ਇੰਨੀ ਇਹਨਾਂ ਚੋਂ ਕਿਹੜੀ ਖੋਲੀ ਸੀ ਉਹਨੇ ਦੱਸਤਾ ਕਹਿੰਦੀ ਵੀ ਜਿਹੜੀ ਪਹਿਲੀ ਨਾ ਲਿਆ ਇਹ ਖੋਲੀ ਸੀ ਠੀਕ ਆ ਉਹ ਕਹਿੰਦੀ ਵੀ ਕੋਈ ਨੀ ਆ ਪੈਸੇ ਤੁਹਾਡੇ ਸੇਫ ਆ ਵੀ ਪਰ ਹੁਣ ਮੈਨੇ ਜਿਹੜੇ ਇਹ ਕਲੇਮ ਕਰਕੇ ਵੀ ਮਤਲਬ 45 ਦਿਨ ਤੋਂ ਲੈ ਕੇ ਤੇ 90 ਦਿਨ ਤੱਕ ਲੱਗਣੇ ਆ ਫਿਰ ਪੈਸੇ ਉਹਨਾਂ ਹਾਲ ਦੀ ਘੜੀ ਕਹਿੰਦੇ ਮਤਲਬ 2-3 ਮਹੀਨੇ ਲਈ ਤੁਹਾਡੇ ਅਕਾਊਂਟ ਚੋਂ ਪੈਸੇ ਇਹ ਬਾਹਰ ਆ ਅੱਛਾ ਦਵਿੰਦਰ ਬਹੁਤ ਕਮਾਲ ਦਾ ਹੈਰਾਨ ਕਰਨ ਵਾਲਾ ਸਾਰਾ ਕਿੱਸਾ ਅੱਛਾ ਇਹਦੇ 'ਚ ਜਿੱਦਾਂ ਆਪਾਂ ਕਹਿੰਦੇ ਵੀ ਕਿਸੇ ਦੀ ਚੀਜ਼ ਕੋਈ ਗਵਾਚ ਗਈ ਇੱਕ ਤਾਂ ਗਵਾਚਣ ਜਿਹਦੀ ਗਵਾਚੀ ਉਹਨੂੰ ਪਤਾ ਇੱਕ ਜਿੱਦਾਂ ਹੁਣ ਮੈਂ ਮੰਨ ਲਓ ਗਵਾਚਿਆ ਤਾਂ ਮੈਂ ਬੈਂਕ ਨੂੰ ਫੋਨ ਕਰਤਾ ਜਿਹੜੀ ਬੈਂਕ ਹੈਗੀ ਆ ਮੇਰਾ ਗਵਾਚ ਗਿਆ ਕਾਰਡ ਇਹਨੂੰ ਲੌਕ ਕਰ ਦਿਓ ਉਹਨੇ ਲੌਕ ਕਰਤਾ ਗੱਲ ਖਤਮ ਅਤੇ ਜਿਹੜੇ ਇਹ ਬੰਦੇ ਹੈਗੇ ਨੇ ਵਿੱਚ ਇੱਦਾਂ ਠੱਗ ਕਰਨ ਵਾਲੇ ਉਹ ਉਹਨਾਂ ਨੂੰ ਕਿੱਦਾਂ ਖਬਰ ਪਹੁੰਚਦੀ ਹੋਏਗੀ
ਦੂਜਾ ਸਭ ਤੋਂ ਵੱਡਾ ਪਰਸਨ ਹੁੰਦਾ ਜਿਹਨੇ ਚੱਕਿਆ ਉਹਨੂੰ ਪਤਾ ਹੁੰਦਾ ਜਿਹਨੂੰ ਮਿਲਿਆ ਹਾਂ ਤੀਜਾ ਉਹਨੇ ਪੁਲਿਸ ਰਿਪੋਰਟ ਕਰਾਈ ਹੈ ਤੇ ਪੁਲਿਸ ਨੂੰ ਪਤਾ ਹੁੰਦਾ ਉੱਥੇ ਤੁਸੀਂ ਸ਼ੱਕ ਕਰ ਨਹੀਂ ਸਕਦੇ ਹਨਾ ਤੇ ਚੌਥਾ ਹੁੰਦਾ ਜਿਹੜੀ ਬੈਂਕ ਦਾ ਕਾਰਡ ਹੋ ਸਕਦਾ ਜਾਂ ਜਿਹੜੀ ਕੰਪਨੀ ਦਾ ਕਾਰਡ ਸੀ ਉਹਨਾਂ ਨੂੰ ਪਤਾ ਹੁਣ ਜਿਹੜਾ ਜ਼ਿਆਦਾ ਚਾਂਸ ਇਹ ਹੁੰਦਾ ਵੀ ਜਿਹੜੇ ਕਹਿੰਦੇ ਵੀ ਚੋਰਾਂ ਦੇ ਯਾਰ ਚੋਰ ਹੁੰਦੇ ਆ ਨਾ ਤੇ ਉਹ ਗਾਹ ਦਾ ਇਨਫੋਰਮੇਸ਼ਨ ਸੈਲ ਕਰਦੇ ਆ ਇਹ ਬਿਲਕੁਲ ਬਿਲਕੁਲ ਦਵਿੰਦਰ ਸਹੀ ਗੱਲ ਆ ਕਿਉਂਕਿ ਇਹ ਡਿੱਗੇ ਨਹੀਂ ਕਿਤੇ ਇਹ ਚੋਰੀ ਕੀਤੇ ਗਏ ਆ ਤਾਂ ਉਹਨਾਂ ਦੇ ਗਾਹ ਲਿੰਕ ਹੁੰਦੇ ਨੇ ਹੈਕਰਾਂ ਦੇ ਨਾਲ ਸਾਰਿਆਂ ਨਾਲ ਤੇ ਉਹ ਫਿਰ ਪਰਸੈਂਟੇਜ ਆਪਦੀ ਵੰਡਦੇ ਹੋਣਗੇ ਬਿਲਕੁਲ ਸਹੀ ਆ ਜੀ ਉਹ ਇੱਦਾਂ ਉੱਥੇ ਚਾਂਸ ਜਾ ਸਕਦੇ ਜਾਂ ਹੋ ਸਕਦਾ ਕਿ ਪੰਜਵਾਂ ਬੰਦਾ ਇਹ ਹੋ ਸਕਦਾ ਵੀ ਜਿਹੜੇ ਫੋਨ ਵਿੱਚ ਕੋਈ ਸੁਣਦਾ ਹੋਵੇ ਤੇ ਹਨਾ ਕੁਛ ਇੱਦਾਂ ਦਾ ਬਾਕੀ ਹੁਣ ਆਪਣੇ ਦਰਸ਼ਕ ਸਿਆਣੇ ਉਹ ਦੱਸਣਗੇ ਪਰ ਮੈਂ ਮੇਰੇ ਜਾਣ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਕਰਦਾ ਤੇ ਇਹਦਾ ਕਾਂਡ ਕੋਈ ਪੁਰਾਣਾ ਕਾਂਡ ਨਹੀਂ ਹੈ ਇਸ ਟਾਈਮ ਤੇ ਚੱਲ ਰਿਹਾ ਪ੍ਰੋਗਰਾਮ ਕਰਨ ਤੋਂ ਪਹਿਲਾਂ ਵੀ ਮੈਂ ਉਹਨਾਂ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕਰਕੇ ਇਜਾਜ਼ਤ ਲੈ ਕੇ ਫੇਰ ਗੱਲ ਕੀਤੀ ਆ ਉਹਨਾਂ ਨੂੰ ਆਪਾਂ ਲੈ ਵੀ ਆਵਾਂਗੇ ਛੇਦੀ ਟੀਵੀ ਤੇ ਪਰ ਇਹ ਆ ਵੀ ਬਹੁਤ ਧਿਆਨ ਦੇ ਨਾਲ ਆਪਣੇ ਘਰਾਂ ਦੇ ਵਿੱਚ ਦੱਸੋ ਇੱਕ ਦੂਜੇ ਨੂੰ ਜ਼ਰੂਰ ਇਨਫੋਰਮੇਸ਼ਨ ਜ਼ਰੂਰ ਸਾਂਝੀ ਕਰੋ ਜੀ ਬਿਲਕੁਲ ਤੇ ਕਦੀ ਵੀ ਇੱਦਾਂ ਕਿਸੇ ਦੇ ਪਿੱਛੇ ਲੱਗ ਕੇ ਬੈਂਕ 'ਚ ਜਾ ਕੇ ਪੈਸੇ ਨਾ ਪਾਓ ਸਾਰੀ ਕੀਤੀ ਕਮਾਈ ਕੀਤੀ ਕਿਰਾਏ ਕਮਾਈ ਇੱਕ ਝਟਕੇ ਜੀ ਸ਼ੂ ਜਾ ਬਿਲਕੁਲ ਬਿਲਕੁਲ ਬਹੁਤ ਵੱਡੇ ਪੱਧਰ ਦੇ ਬਹੁਤ ਮਿਹਰਬਾਨੀ ਦਵਿੰਦਰ ਜੀ ਤੁਹਾਡਾ ਬਹੁਤ ਧੰਨਵਾਦ ਥੈਂਕ ਯੂ ਬਾਜੀ ਸਰ ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ ਦਵਿੰਦਰ ਹੋਠੀ ਦੀਆਂ ਗੱਲਾਂ ਕਾਫੀ ਇੰਟਰਸਟਿੰਗ ਸੀਗੀਆਂ ਤੇ ਮੈਂ ਫਿਰ ਕੋਸ਼ਿਸ਼ ਇਹੀ ਕੀਤੀ ਸੀ ਵੀ ਕਾਲਾਂ ਵਿੱਚ ਬਹੁਤ ਸਾਰੀਆਂ ਆ ਰਹੀਆਂ ਸੀਗੀਆਂ ਮੈਂ ਹੋਲਡ ਨਹੀਂ ਕੀਤੀਆਂ ਮੈਂ ਗੱਲ ਦਾ ਫਲੋ ਬਣਿਆ ਹੋਇਆ ਸੀਗਾ ਹੁਣ ਤੁਸੀਂ ਕਾਲ ਕਰ ਸਕਦੇ ਹੋ ਬ੍ਰੇਕ ਤੋਂ ਬਾਅਦ ਆਪਾਂ ਕਾਲ ਕਰਾਂਗੇ ਸੋ ਫਿਰ ਬਾਰ ਬਾਰ ਇੱਕੋ ਹੀ ਗੱਲ ਅਸੀਂ ਕਹਿੰਦੇ ਹਾਂ ਵੀ ਜ਼ਰੂਰ ਜੇ ਕੋਈ ਕੋਡ ਕੂਡ ਮੰਗਦਾ ਤਾਂ ਬਹੁਤ ਧਿਆਨ ਦੇ ਨਾਲ ਸੋਚ ਕੇ ਅਗਲੇ ਨੂੰ ਕੋਡ ਦਿਓ ਤਾਜ਼ਾ ਕੇਸ ਇਹ ਹੋਇਆ ਅਸੀਂ ਜ਼ਰੂਰ ਇਹਦੀ ਹੋਰ ਵੀ ਤਹਿਕੀਕਤ ਕਰਕੇ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗੇ ਫਿਲਹਾਲ ਬ੍ਰੇਕ ਲੈਂਦੇ ਹਾਂ ਜਰਾ ਜੀ ਬ੍ਰੇਕ ਤੋਂ ਬਾਅਦ ਕਾਲਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਕੀ ਤੁਹਾਡੇ ਵਿਚਾਰ ਨੇ ਜ਼ਰੂਰ ਆਪਣੇ ਵਿਚਾਰ ਪੇਸ਼ ਕਰ ਸਕਦੇ ਹੋ ਕੋਸ਼ਿਸ਼ ਇਹੀ ਹੈ ਬੇਨਤੀ ਵਾਰ ਵਾਰ ਵੀ ਬਹੁਤ ਧਿਆਨ ਰੱਖਣ ਦੀ ਲੋੜ ਹੈ ਅੱਜ ਕੱਲ੍ਹ ਖਾਸ ਤੌਰ 'ਤੇ ਜਿੱਥੇ ਇੰਟਰਨੈਟ ਦਾ ਇੰਨਾ ਫਾਇਦਾ ਉੱਥੇ ਬਹੁਤ ਸਾਰੇ ਨੁਕਸਾਨ ਵੀ ਨੇ ਹੈਲੋ ਜੀ ਸਤਿ ਸ਼੍ਰੀ ਅਕਾਲ ਤੁਸੀਂ ਆਉਂਦੇ ਰਹੋ ਆਪਣਾ ਮਨਜੀਤ ਸਿੰਘ ਜੀ ਹਾਂਜੀ ਕੀ ਕਹਿਣਾ ਚਾਹੁੰਦੇ ਜੀ ਅੱਜ ਕੱਲ੍ਹ ਤਾਂ ਨਾ ਠੱਕੀਆਂ ਇੱਦਾਂ ਦੀਆਂ ਹੁੰਦੀਆਂ ਜਿਹੜਾ ਬੰਦੇ ਨੂੰ ਹੈਰਾਨ ਕਰ ਦਿੰਦੀਆਂ ਹਾਂਜੀ ਮੈਨੂੰ ਇੱਕ ਨਾ ਫੋਨ ਆਇਆ ਕੁਝ ਦਿਨ ਸਚਿਨ ਤੇਂਦੁਲਕਰ ਘਰੇ ਸੀਗਾ ਮੈਨੂੰ ਕਹਿੰਦੇ ਵੀ ਥਾਈਰੋਇਡ ਟ੍ਰੋਫੀ ਦਾ ਲੋਸ ਐਂਜਲਸ ਸਾਈਕ ਮੱਕਾ ਲਾਸਟ ਟਾਈਮ ਕੋਲ ਆ ਉਹ 965 ਡਾਲਰ ਦੀ ਟਿਕਟ ਲਈ ਆ ਉਹ ਤੇਰੇ ਕਾਰ ਕ੍ਰੈਡਿਟ ਕਾਰਡ ਤੋਂ ਲਈ ਤੇ ਉਹ ਅਰੈਸਟ ਕੀਤਾ ਅੱਛਾ ਤੇ ਉਹ ਲੱਗੇ ਵੀ ਇਦਾਂ ਜਿੱਦਾਂ ਸਿਆਣੇ ਦੀ ਆਵਾਜ਼ ਹੁੰਦੀ ਕੋਈ ਅਲੱਗ ਦੀ ਨਹੀਂ ਆਪਾਂ ਆਪਣੇ ਇੰਡੀਅਨ ਬੋਲਦਾ ਸੀ ਕੋਈ ਗੋਰਾ ਤੇ ਫਿਰ ਨਾ ਲਿਆ ਉਹ ਥੋੜੇ ਜਾ ਹੋਸ਼ ਚੱਕ ਪਲ ਗਿਆ ਕਹਿੰਦਾ ਤੂੰ ਪੈਸੇ ਸਵਾਨੀ ਆ ਪਹਿਲਾਂ ਮੈਂ ਫਿਰ ਪਹਿਲਾਂ ਥੋੜੇ ਜਾ ਮੈਂ ਚੱਲ ਠੀਕ ਆ ਮੈਂ ਫੋਨ ਕਰ ਦਿੱਤਾ ਮੈਂ ਜਾ ਕੇ ਫਟਾਫਟ ਆਪਣਾ ਦੇਖਿਆ ਕਾਰਡ ਫਰੂ ਲਈ ਮੈਂ ਡਿਸਕਵਰ ਕਾਰਡ ਨੇ ਕਾਲ ਕੀਤੀ ਉਹ ਕਹਿੰਦੇ ਤੇਰਾ ਤਿੰਨ ਚਾਰ ਸਾਲ ਦਾ ਅਕਾਊਂਟ ਬੰਦ ਕਰ ਦਿੱਤਾ ਨਹੀਂ ਕਰਦਾ ਕਰਦੇ ਨੇ ਇਹਦੇ ਚ ਕਿਤੇ ਨਾ ਕਿਤੇ ਮੇਰੇ ਖਿਆਲ ਜਿਹੜੇ ਚੋਰੀ ਕਰਦੇ ਨੇ ਤੇ ਉਹ ਹੀ ਉਹਨਾਂ ਦੇ ਗਾਂ ਲਿੰਕ ਹੋਣਗੇ ਹਾਂਜੀ ਇੱਕ ਹੋਰ ਮੈਂ ਨਵੀਂ ਗੱਲ ਦੱਸਦਾ ਜਿੱਦਾਂ ਹੁਣ ਮੇਰੀ SBI ਬੈਂਕ ਦਾ ਮੇਰਾ ਮੁਖਲ ਪੰਜਾਬ ਦਾ ਅਕਾਊਂਟ ਆ ਉਹ ਮੈਨੂੰ ਕਈ ਲੈਟਰ ਆਏ ਬੰਬੇ ਤੋਂ ਦਾ ਦਿੱਲੀ ਸਾਨੂੰ ਆਧਾਰ ਕਾਰਡ ਭੇਜੋ ਦੂਸਰਾ ਭੇਜੋ ਮੈਂ ਮੇਨ ਬ੍ਰਾਂਚ ਨੂੰ ਮੈਨੇਜਰ ਨਾਲ ਗੱਲ ਕੀਤੀ ਉਹ ਕਹਿੰਦਾ ਉਹਨਾਂ ਨੂੰ ਨਾ ਭੇਜੀ ਤੇਰੇ ਹੱਥ ਦਾ ਅਕਾਊਂਟ ਉਹਨੇ ਸਾਫ਼ ਕਰਤਾ ਜੀ ਬਿਲਕੁਲ ਜੀ ਬਿਲਕੁਲ ਧਿਆਨ ਰੱਖੋ ਜੀ ਬਹੁਤ ਮਿਹਰਬਾਨੀ ਕਾਲ ਕਰਨ ਵਾਸਤੇ ਅਵੇਅਰ ਕਰਨ ਵਾਸਤੇ ਬਹੁਤ ਧੰਨਵਾਦ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਜੀ
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ। ਜੀ ਸਰ ਕੌਣ ਬੋਲਦੇ? ਮੈਂ ਜੀ ਸਤਿੰਦਰ ਬੋਲਦਾ ਜੀ। ਹਾਂਜੀ ਸਤਿੰਦਰ ਜੀ ਕੀ ਕਹਿਣਾ ਚਾਹੁੰਦੇ ਜੀ? ਹਾਂਜੀ ਮੈਂ ਤਾਂ ਜੀ ਆਪਣੇ ਜੱਗੀ ਭਾਜੀ ਇੱਕ ਜਿੱਦਾਂ ਮੈਂ ਬੈਂਕ ਦੀ ਤੁਹਾਨੂੰ ਮਿਸਟੇਕ ਦੱਸਣੀ ਆ ਜੀ। ਤੇ ਜਿੱਦਾਂ ਆਪਣੇ ਇੱਕ ਵਾਰੀ ਮੈਂ ਕੀ ਕੀਤਾ ਜੀ, ਜਿੱਦਾਂ ਆਪਣੀ ਨਾ ਗੱਡੀ ਸੀ ਮੇਰੀ। ਅੱਛਾ ਜੀ। ਤੇ ਮੈਂ ਆਪਣੀ ਗੱਡੀ ਦਾ ਕੰਮ ਕਰਵਾਇਆ ਤੇ ਗੱਡੀ ਦਾ ਮੇਰੀ ਦਾ ਜੀ ਉਹ ਬੈਲ ਜਦੋਂ ਉਹਨਾਂ ਨੇ ਬਣਾਇਆ $1500 ਤੇ ਮੇਰੇ ਕੋਲ ਡੈਬਿਟ ਵੀਜ਼ਾ ਕਾਰਡ ਸੀਗਾ, ਮੈਂ ਉੱਥੇ ਪੇ ਕੀਤਾ। ਅੱਛਾ ਜਦੋਂ ਮੈਂ ਪਹਿਲੀ ਵਾਰੀ ਉਹਨੇ ਕਾਰਡ ਸਵਾਈਪ ਕੀਤਾ ਤਾਂ ਉਹ ਕਹਿੰਦਾ ਵੀ ਚੱਲਿਆ ਨੇ, ਉਹਨੇ ਦੁਬਾਰਾ ਕਰ ਦਿੱਤਾ। ਅੱਛਾ ਜੀ। ਅੱਛਾ ਦੁਬਾਰਾ ਚੱਲ ਗਿਆ। ਅੱਛਾ ਜਿਸਲੇ ਮੈਂ ਉੱਥੋਂ ਆਪਣੀ ਗੱਡੀ ਦਾ ਕੰਮ ਕਰਾ ਕੇ ਨਿਕਲਿਆ, ਨਾਲ ਹੀ ਗੈਸ ਸਟੇਸ਼ਨ ਸੀਗਾ। ਅੱਛਾ ਜੀ। ਅੱਛਾ ਮੈਂ ਗੈਸ ਸਟੇਸ਼ਨ ਉੱਥੋਂ ਗੈਸ ਭਰਾਉਣ ਲੱਗਾ ਤੇ ਜਦ ਮੈਂ ਆਪਣਾ ਉੱਥੋਂ ਕਾਰਡ ਉਹ ਮੈਂ ਕਾਰਡ ਦੇਣ ਲੱਗਾ, ਉੱਥੇ ਮੇਰਾ ਕਾਰਡ ਡਿਕਲਾਈਨ ਸ਼ੋ ਕਰੇ। ਅੱਛਾ ਜੀ। ਉਹ ਮੈਂ ਕਿਹਾ ਵੀ ਮੇਰੇ ਅਕਾਊਂਟ ਦੇ ਵਿੱਚ $2000 ਆ, ਚੱਲ ਮੈਂ ਕਿਹਾ ਜੀ $1500 ਉਹਦਾ ਬਿੱਲ ਬਣਿਆ, $500 ਚਾਹੀਦਾ, ਡਿਕਲਾਈਨ ਕਿੱਦਾਂ ਹੋਣ ਲੱਗ ਪਿਆ? ਹਾਂਜੀ। ਅੱਛਾ ਮੈਂ ਬੜਾ ਕਨਫਿਊਜ਼ ਹੋ ਗਿਆ, ਮੈਂ ਕੀ ਕੀਤਾ, ਮੈਂ ਉਸੇ ਦਾ ਮੈਂ ਆਪਣੀ ਬੈਂਕ ਤੋਂ ਫੋਨ ਲਾਇਆ। ਅੱਛਾ ਬੈਂਕ ਨੂੰ ਮੈਂ ਫੋਨ ਲਾਇਆ ਤਾਂ ਬੈਂਕ ਨੂੰ ਮੈਂ ਕਿਹਾ ਵੀ ਮੇਰਾ ਮੇਰਾ ਬੈਲੈਂਸ ਕਿਉਂ ਆ ਰਿਹਾ, ਮੈਂ ਕਿਹਾ ਵੀ ਡਿਕਲਾਈਨ ਮੇਰਾ ਕਾਰਡ ਹੋ ਰਿਹਾ। ਅੱਛਾ ਉਹ ਬੈਂਕ ਕਹਿੰਦੀ ਵੀ ਅਖੇ ਤੂੰ ਆਪਣਾ ਤੇਰਾ 2 ਵਾਰੀ ਕਾਰਡ ਚੱਲਿਆ ਉੱਥੇ ਆਟੋ ਦੇ ਸ਼ੋਪ ਤੇ। ਮੈਂ ਕਿਹਾ ਮੈਂ ਤਾਂ 1 ਵਾਰੀ ਚਲਾਇਆ। ਕਹਿੰਦੇ ਤੇਰਾ ਅਖੇ ਉੱਥੇ ਮਤਲਬ 1500 ਦਾ ਦੋ ਵਾਰ ਚੱਲ ਗਿਆ। ਕਹਿੰਦੇ ਵੀ ਤੇਰਾ ਹੁਣ ਅਖੇ ਕਿੰਨਾ ਤੇਰਾ 1000 ਕੁਛ ਤੇਰਾ ਮਤਲਬ ਓਵਰਡਰਾਫਟ। ਅੱਛਾ ਸਟੇਟਮੈਂਟ ਦਿਖਾ ਦਿੱਤੀ। ਫੇਰ ਮੈਂ ਫੇਰ ਬੈਂਕ ਵਾਲਿਆਂ ਨੂੰ ਫੋਨ ਲਾਇਆ, ਮੈਂ ਕਿਹਾ ਵੀ ਤੁਸੀਂ, ਮੈਂ ਕਿਹਾ ਉਹ ਕਹਿੰਦੇ ਮੇਰੇ, ਮੈਂ ਦੱਸਿਆ ਉਹਨਾਂ ਨੂੰ, ਮੈਂ ਕਿਹਾ ਮੇਰੇ ਤਾਂ ਉਹ ਕਹਿੰਦੇ 1 ਵਾਰੀ ਕੌਣ ਸ਼ੋ ਹੋਇਆ, ਉਹ ਕਹਿੰਦੇ ਵੀ ਹੁਣ ਤੂੰ ਅਖੇ ਆਪਣਾ ਕਲੇਮ ਫਾਈਲ ਕਰ, ਇਹਨੂੰ 10 ਦਿਨ ਲੱਗਣੇ ਆ। ਦੱਸੋ ਜੀ, ਚਲੋ ਮਿਹਰਬਾਨੀ ਜੀ। ਫੇਰ ਮੈਂ ਬੈਂਕ ਵਾਲੇ ਨਾਲ ਮੈਂ ਜਰਾ ਚੰਗਾ ਪੈਸਿਆ, ਮੈਂ ਕਿਹਾ ਤੁਸੀਂ ਮੇਰੇ, ਮੈਂ ਕਿਹਾ ਪੈਸੇ ਰਿਫੰਡ ਕਰੋ। ਮੈਂ ਕਿਹਾ ਵੀ ਤੁਹਾਨੂੰ ਇਹ ਨੀ ਪਤਾ ਲੱਗਾ ਕਿ ਜਦ ਮੈਂ ਇੱਕ ਜਗ੍ਹਾ ਤੇ 2 ਵਾਰ ਕਾਰਡ ਚੱਲ ਗਿਆ ਸੇਮ ਅਮਾਊਂਟ ਦਾ, ਮੈਂ ਕਿਹਾ ਤੁਸੀਂ ਇਦਾਂ ਪ੍ਰੋਟੈਕਟ ਨਹੀਂ ਕਰ ਸਕਦੇ? ਨਹੀਂ ਨਹੀਂ ਤੁਸੀਂ ਉਹ ਸੈਟਿੰਗ ਨਹੀਂ ਕੀਤੀ, ਮੈਸੇਜ ਆਉਂਦਾ ਵੀ ਇਹਦੇ ਉੱਪਰ ਚੱਲੇ ਤਾਂ ਮੈਸੇਜ ਆਉਂਦਾ। ਨਹੀਂ ਉਹ ਮੈਸੇਜ ਉਦੋਂ ਇਦਾਂ ਨਹੀਂ। ਚਲੋ ਮਿਹਰਬਾਨੀ, ਆਪਣਾ ਟਾਈਮ ਖਤਮ ਹੈ ਜੀ, ਸਮਾਂ ਖਤਮ ਹੈ ਤੇ ਬਹੁਤ ਮਿਹਰਬਾਨੀ, ਦੁਬਾਰਾ ਅਸੀਂ ਜ਼ਰੂਰ ਇਹਦੇ ਬਾਰੇ ਗੱਲਬਾਤ ਕਰਾਂਗੇ ਤੇ ਹੁਣ ਬ੍ਰੇਕ ਲੈਣੀ ਪੈਗੀ। ਬ੍ਰੇਕ ਤੋਂ ਬਾਅਦ ਫਿਰ ਅਸੀਂ ਤੁਹਾਡੇ ਨਾਲ ਆਵਾਂਗੇ ਤੇ ਸਾਡੇ ਨਾਲ ਅਸੀਂ ਗੱਲ ਜਿਵੇਂ ਪਹਿਲਾਂ ਵੀ ਕਰੀਦੀ ਹੈ ਤੇ ਵੈਸੇ ਤਾਂ ਅਸੀਂ ਇਸ ਹੱਕ ਦੇ ਵਿੱਚ ਹੈ ਨਹੀਂ ਇਲੈਕਸ਼ਨਾਂ ਵਗੈਰਾ ਦੇ ਗੁਰੂ ਘਰਾਂ ਦੇ ਵਿੱਚ, ਫਿਰ ਵੀ ਅਸੀਂ ਦੋਨਾਂ ਨੂੰ ਬਰਾਬਰ ਰੱਖਣ ਵਾਸਤੇ ਪਹਿਲਾਂ ਇੱਕ ਪਾਰਟੀ ਨਾਲ ਗੱਲ ਕੀਤੀ ਸੀ, ਅੱਜ ਦੂਜੀ ਪਾਰਟੀ ਨਾਲ ਥੋੜ੍ਹੀ ਦੇਰ ਵਾਸਤੇ ਗੱਲ ਕਰਾਂਗੇ, ਦੇਖਦੇ ਰਹੋ ਜਸ ਪੰਜਾਬੀ। ਹੁਣ ਬ੍ਰੇਕ ਤੋਂ ਬਾਅਦ ਕਾਲਾਂ ਨਹੀਂ ਲੈ ਹੋਣੀਆਂ, ਮੈਂ ਜਿਵੇਂ ਬ੍ਰੇਕ ਤੋਂ ਪਹਿਲਾਂ ਕਿਹਾ ਸੀਗਾ ਕਿ ਅਸੀਂ ਜਿਵੇਂ ਗੱਲ ਕਰੀਦੀ ਹੈ ਕਿ ਗੁਰੂ ਘਰਾਂ ਦੀਆਂ ਇਲੈਕਸ਼ਨਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਬਹੁਤ ਸਾਰੇ ਗੁਰੂ ਘਰਾਂ ਦੀ ਸਿਲੈਕਸ਼ਨ ਹੁੰਦੀ ਆ, ਅਸੀਂ ਸਿਲੈਕਸ਼ਨ ਦੇ ਹੱਕ 'ਚ ਵੀ ਗੁਰੂ ਘਰਾਂ ਸਿਲੈਕਸ਼ਨ ਨੂੰ ਚਾਹੀਦੀ ਹੈ, ਫਿਰ ਵੀ ਜਿੱਥੇ ਹੁੰਦੀਆਂ ਇਲੈਕਸ਼ਨ ਤਾਂ ਉੱਥੇ ਜ਼ਰੂਰ ਸੋਚ ਸਮਝ ਕੇ ਵੋਟ ਪਾਓ, ਜਿਹੜੇ ਵਧੀਆ ਬੰਦੇ ਨੇ ਉਹਨਾਂ ਨੂੰ ਅੱਗੇ ਲੈ ਕੇ ਆਓ। ਯੂਬਾ ਸਿਟੀ ਜਿਹੜਾ ਕਿ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ ਗੁਰੂ ਘਰ ਅਤੇ ਨਗਰ ਕੀਰਤਨ, ਉੱਥੇ ਵੀ ਇਲੈਕਸ਼ਨਾਂ ਹੋ ਰਹੀਆਂ ਨੇ 15 ਤੇ 16 ਮਈ ਨੂੰ, ਅਤੇ ਦੋਨੋਂ ਪਾਰਟੀਆਂ ਨਾਲ ਅਸੀਂ ਗੱਲ ਕੀਤੀ ਸੀ, ਇੱਕ ਨਾਲ ਪਹਿਲਾਂ ਕੀਤੀ ਸੀ, ਇੱਕ ਨਾਲ ਅੱਜ ਕਰ ਰਹੇ, ਸਾਧ ਸੰਗਤ ਸਲੇਟ ਅਤੇ ਖਾਲਸਾ ਪੰਥ ਸਲੇਟ ਜਿਹੜੀਆਂ 2 ਸਲੇਟਾਂ ਉੱਥੇ ਹੈਗੀਆਂ, 31-31 ਮੈਂਬਰ ਜਿਹੜੇ ਉਹਨਾਂ ਦੇ ਚੁਣਨੇ ਨੇ। ਸਾਡੇ ਨਾਲ ਅੱਜ ਖਾਲਸਾ ਪੰਥ ਸਲੇਟ ਤੋਂ ਗੁਰਮੇਜ ਸਿੰਘ ਗਿੱਲ ਸਾਹਿਬ ਜੁੜੇ ਨੇ, ਉਹ ਜਾਣਕਾਰੀ ਦੇਣਗੇ ਵੀ ਉਹ ਖਾਲਸਾ ਪੰਥ ਸਲੇਟ ਵੱਲੋਂ ਕੀ ਕਰਨਾ ਚਾਹੁੰਦੇ ਨੇ। ਜੀ ਗੁਰਮੇਜ ਸਿੰਘ ਗਿੱਲ ਸਾਹਿਬ ਜੀ, ਸਤਿ ਸ਼੍ਰੀ ਅਕਾਲ, ਫਤਿਹ ਅਰਜਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਮਿਹਰਬਾਨੀ, ਅਤੇ ਤੁਹਾਡਾ ਨਾਲ ਪੋਸਟਰ ਚੱਲ ਰਿਹਾ ਜੀ, 31 ਤੁਹਾਡੇ ਜਿਹੜੇ ਹੈਗੇ ਨੇ ਡਾਇਰੈਕਟਰ ਉਹਨਾਂ ਦੀ ਫੋਟੋ ਨਾਲ ਦੇਖ ਰਹੇ ਨੇ ਘਰਾਂ ਵਿੱਚ ਬੈਠੇ ਦਰਸ਼ਕ, ਅਤੇ ਕੀ ਬੇਨਤੀ ਕਰਨੇ ਚਾਹੁੰਦੇ ਹਾਂ ਜੀ ਆਪਣੀ ਸਾਧ ਸੰਗਤ ਨੂੰ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੀ ਸੰਗਤ ਯੂਬਾ ਸਿਟੀ ਦੇ ਆਲੇ ਦੁਆਲੇ ਸੰਗਤਾਂ ਨੂੰ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ, ਤੁਸੀਂ ਜਾਣਦੇ ਹੋ ਗੁਰੂ ਘਰ ਦੇ ਜੋ ਬੋਰਡ ਦੀ ਇਲੈਕਸ਼ਨ ਹੈ 31 ਮੈਂਬਰਾਂ ਦੀ ਹੋਣ ਜਾ ਰਹੀ ਆ ਇਸ ਸ਼ਨੀਵਾਰ ਨੂੰ 15 ਤਰੀਕ ਨੂੰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ, ਇਸੇ ਤਰ੍ਹਾਂ ਹੀ ਐਤਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਇਲੈਕਸ਼ਨ ਹੋਵੇਗੀ। ਆਪ ਸਾਰੀਆਂ ਸੰਗਤਾਂ ਜੋ ਸੁਣ ਰਹੀਆਂ ਹਨ ਦੂਰ ਨੇੜੇ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਹੁੰਮਾ ਕੇ ਕੁਝ ਕੇ ਆਪਣਾ ਵੋਟ ਦਾ ਇਸਤੇਮਾਲ ਕਰੋ ਤਾਂ ਕਿ ਚੰਗੇ ਇਮਾਨਦਾਰ ਚੰਗੇ ਕਰੈਕਟਰ ਦੇ ਇਨਸਾਨ ਚੁਣ ਕੇ ਲਿਆਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਘਰ ਦੇ ਵਿੱਚ ਜੋ ਬਹੁਤ ਸਾਰੀਆਂ ਉਣਤੀਆਂ ਰਹਿ ਗਈਆਂ ਹਨ ਸੇਵਾ ਵੱਲੋਂ, ਉਹਨੂੰ ਪੂਰੀਆਂ ਕੀਤੀਆਂ ਜਾਵੇ। ਖਾਸ ਕਰ ਜਿਹੜਾ ਸਭ ਤੋਂ ਵੱਡਾ ਸਕੂਲ
ਪੰਜਾਬੀ ਸਕੂਲ ਚੱਲਦਾ ਸੀ ਉਹ ਬੰਦ ਹੋਇਆ, ਉਹਨੂੰ ਸ਼ੁਰੂ ਕਰਾਵਾਂਗੇ ਤੇ ਬਿਲਡਿੰਗ ਨੂੰ ਰੀਮਾਡਲ ਕਰਕੇ ਬਹੁਤ ਸਾਰੇ ਬੈਥਰੂਮ ਬਣਾਉਣ ਵਾਲੇ, ਉੱਥੇ ਨਵਾਂ ਹਾਲ ਲੰਗਰ ਹਾਲ ਦਸ਼ਮੇਸ਼ ਦਰਬਾਰ ਦੇ ਨਾਲ ਬਣਾਉਣ ਦੀ ਆਪਦੇ ਸੇਵਾਦਾਰ ਵੀ ਕੋਸ਼ਿਸ਼ ਕਰਨਗੇ। ਅਤੇ ਗਿੱਲ ਸਾਹਿਬ, ਜੇ ਜਿਹੜਾ ਅਸੀਂ ਕੁਛ ਪਰਿਵਾਰ ਦੂਰ ਹੁੰਦੇ ਜਾ ਰਹੇ ਨੇ ਸਾਡੇ ਧਰਮ ਤੋਂ ਸੱਭਿਆਚਾਰ ਤੋਂ, ਅਤੇ ਉਹ ਵੀ ਕੁਛ ਖਾਸ ਉਪਰਾਲੇ ਕੀਤੇ ਜਾਣਗੇ ਜੀ ਹੋਰ ਬੱਚਿਆਂ ਵਾਸਤੇ ਖਾਸ ਤੌਰ 'ਤੇ? ਹਾਂਜੀ ਹਾਂਜੀ, ਬੱਚਿਆਂ ਦੇ ਅਸੀਂ ਅੱਗੇ ਅੱਗੇ ਵੀ ਉਹਨਾਂ ਤੋਂ ਰਾਗਾਂ ਵਿੱਚ ਕੀਰਤਨ ਸਿਖਾਉਂਦੇ ਸੀਗੇ, ਕੀਰਤਨ ਸਿਖਾਉਂਦੇ ਸੀ, ਬਾਣੀ ਨਾਲ ਜੋੜਦੇ ਸੀ, ਕੰਪੀਟੀਸ਼ਨ ਕਰਾਉਂਦੇ ਸੀ ਬੱਚਿਆਂ ਨੂੰ, ਅਤੇ ਨਾਲ ਚੰਗੇ ਚੰਗੇ ਸੂਝਵਾਨ ਕਥਾ ਵਾਚਕ ਅਤੇ ਕੀਰਤਨੀ ਜਿੱਥੇ ਲਿਆ ਕੇ ਜਿੱਥੇ ਅਸੀਂ ਕੋਸ਼ਿਸ਼ ਕਰੀਏ ਆਪ ਵੀ ਜੁੜੀਏ ਅਤੇ ਨਾਲ ਬੱਚਿਆਂ ਨੂੰ ਗੁਰੂ ਘਰ ਲੈ ਕੇ ਆਈਏ, ਕਿਉਂਕਿ ਜਦੋਂ ਗੁਰੂ ਘਰ ਦੇ ਵਿੱਚ ਚੰਗੇ ਪ੍ਰੋਗਰਾਮ ਨਹੀਂ ਹੁੰਦੇ, ਚੰਗੇ ਕਥਾ ਵਾਚ ਚੰਗੇ ਕੀਰਤਨ ਹੁੰਦੇ, ਉਹ ਨਾ ਹੀ ਅਡਲਟ ਜਿਹੜੇ ਉਹ ਆਉਂਦੇ ਅਤੇ ਨਾ ਹੀ ਫਿਰ ਬੱਚੇ ਆਉਂਦੇ। ਬਿਲਕੁਲ, ਸੋ ਸਾਡੀ ਇਹ ਕੋਸ਼ਿਸ਼ ਹੋਊਗੀ ਜੇ ਅਡਲਟ ਆ ਜਾਂ ਜ਼ਿੰਮੇਵਾਰ ਕੋਈ ਵੀ ਭੈਣ ਜੀ ਜਾਂ ਬੱਚੀ ਕੋਈ ਵੀ ਨਾਲ ਆਪਣੇ ਬੱਚੇ ਨੂੰ ਲੈ ਕੇ ਆਉਣ, ਤਾਂ ਕਿ ਅਸੀਂ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰ ਸਕੀਏ। ਹਾਂਜੀ ਜੀ, ਬਹੁਤ ਮਿਹਰਬਾਨੀ ਤੁਹਾਡੀ ਜਾਣਕਾਰੀ ਦੇਣ ਵਾਸਤੇ। ਅਸੀਂ ਵੀ ਇਹੀ ਬੇਨਤੀ ਕਰਦੇ ਹੁੰਦੇ ਵੀ ਜ਼ਰੂਰ ਜਿਹੜੇ ਚੰਗੇ ਬੰਦੇ ਆ, ਖਾਸ ਤੌਰ 'ਤੇ ਗੁਰਾਂ ਦੇ ਗੁਰੂ ਘਰਾਂ ਦੀ ਗੱਲ ਹੈ। ਅਤੇ ਇੱਕ ਆਖਰੀ ਸਵਾਲ ਗਿੱਲ ਸਾਹਿਬ, ਕੀ ਕੋਸ਼ਿਸ਼ ਕੀਤੀ ਗਈ ਜੀ ਸਾਰਿਆਂ ਵੱਲੋਂ ਕਿ ਇਲੈਕਸ਼ਨ ਦੀ ਨੌਬਤ ਨਾ ਆਵੇ, ਸਿਲੈਕਸ਼ਨ ਹੀ ਹੋਵੇ ਜਾਂ ਨਹੀਂ? ਉਹ 'ਚ ਇੱਦਾਂ ਸੀ ਭਾਈ ਸਾਹਿਬ, ਦੇਖੋ ਜਿਹੜੀ ਕੀਤੀ ਗਈ ਸੀ ਇਲੈਕਸ਼ਨ ਦੀ ਕੋਸ਼ਿਸ਼ ਬੜੀ ਕੀਤੀ ਸੀ, ਪਰ ਉਹ ਟਾਈਮ ਜਿਹੜੇ ਪਿਛਲੇ ਪ੍ਰਬੰਧਕ ਸੀ ਉਹਨੇ 2-3 ਮਹੀਨੇ ਪਹਿਲਾਂ ਗੱਲ ਕੀਤੀ ਹੈ, ਇਸ ਟਾਈਮ ਨੂੰ ਸਾਲ ਲੱਗੂਗਾ। ਅਸੀਂ ਜ਼ਰੂਰ ਪ੍ਰੋਮਿਸ ਕਰਦੇ ਹਾਂ ਸੰਗਤ ਨਾਲ ਵੀ ਸਾਡੇ ਵੀਰ ਜਦੋਂ ਚੁਣ ਕੇ ਮੂਹਰੇ ਆ ਜਾਣਗੇ ਆਉਣ ਵਾਲੇ 4 ਸਾਲ ਤੋਂ ਪਹਿਲਾਂ ਪਹਿਲਾਂ ਜ਼ਰੂਰ ਸਾਰੀ ਕਮਿਊਨਿਟੀ ਨੂੰ ਇਕੱਠਿਆਂ ਕਰਕੇ ਇਕੱਠੇ ਬਹਾ ਕੇ ਉਹਨਾਂ ਤੋਂ ਉਹਨਾਂ ਦੀ ਰਾਏ ਲੈ ਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹ ਸਾਂਝੀ ਕਮੇਟੀ ਬਣ ਸਕੇ, ਇਹ ਜ਼ਰੂਰ ਸਾਡੀ ਕੋਸ਼ਿਸ਼ ਹੈਗੀ ਆ। ਅਸੀਂ ਕਰਦੇ ਰਹੇ ਅਖੀਰ ਦੇ ਦਮ ਤੱਕ, ਪਰ ਉਹ ਆ ਜਾਂਦੀ ਆ ਵੀ ਮੈਨੂੰ 31 ਬੰਦੇ, ਕੋਈ ਕਹਿੰਦਾ ਮੈਨੂੰ 15 ਦੇ ਦਿਓ, ਕੋਈ ਕਹਿੰਦਾ ਮੈਨੂੰ 12 ਦੇ ਦਿਓ। ਚਲੋ ਮੋਸਟਲੀ ਹਾਂਜੀ, ਚਲੋ ਹੁਣ ਇਲੈਕਸ਼ਨ ਆ ਗਈ ਜੀ, ਪਤਾ ਲੱਗ ਜਾਏਗਾ। ਬਹੁਤ ਮਿਹਰਬਾਨੀ ਤੁਹਾਡੀ ਜੀ ਨਾਲ ਜੁੜਨ ਵਾਸਤੇ। ਇਸ ਪ੍ਰੋਗਰਾਮ ਦਾ ਸਮਾਂ ਅਸਲ 'ਚ ਖਤਮ ਹੋ ਗਿਆ ਜੀ। ਵਾਹਿਗੁਰੂ ਫਤਿਹ ਜੀ। ਬਹੁਤ ਇਹ ਆਪਣੇ ਨਾਲ ਜੁੜੇ ਹੋਏ ਸੀਗੇ ਗੁਰਮੇਜ ਸਿੰਘ ਗਿੱਲ ਸਾਹਿਬ। ਸੋ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਜੀ ਵੀ ਜਿੱਥੇ ਵੈਸੇ ਤਾਂ ਕੋਸ਼ਿਸ਼ ਇਹ ਕਰੀਏ ਕਿ ਇਲੈਕਸ਼ਨ ਦੀ ਇਲੈਕਸ਼ਨ ਤੱਕ ਗੱਲ ਨਾ ਪਹੁੰਚੇ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਲੱਖਾਂ ਡਾਲਰ ਜਿਹੜੇ ਖਰਚ ਹੁੰਦੇ ਨੇ ਉਹ ਵੀ ਸਾਧ ਸੰਗਤ ਦੇ ਹੁੰਦੇ ਨੇ। ਇਲੈਕਸ਼ਨ ਤੱਕ ਵੀ ਚਲੋ ਫਿਰ ਗੱਲ ਠੀਕ ਹੈ, ਇਲੈਕਸ਼ਨ ਤੋਂ ਬਾਅਦ ਕਈ ਵਾਰੀ ਫਿਰ ਜਦੋਂ ਕੇਸਾਂ ਦੇ ਵਿੱਚ ਗੁਰੂ ਘਰ ਚਲ ਜਾਂਦੇ ਨੇ, ਕੇਸ ਹੋ ਜਾਂਦੇ ਨੇ, ਜੇ ਬਹੁਤ ਵੱਡੇ ਬਹੁਤ ਸਾਰੇ ਗੁਰੂ ਘਰਾਂ ਦੇ ਚੱਲ ਰਹੇ ਨੇ ਕੇਸ, ਤਾਂ ਉਦੋਂ ਫਿਰ ਵੀ ਜਿਹੜਾ ਕਈ ਕਈ ਲੱਖ ਮਿਲੀਅਨ ਡਾਲਰ ਦੇ ਨੇੜੇ ਖਰਚੇ ਪਹੁੰਚ ਜਾਂਦੇ ਨੇ, ਉਹ ਵੀ ਸੰਗਤਾਂ ਦੇ ਸਿਰ ਤੋਂ ਹੀ ਹੁੰਦੇ ਆ। ਸੋ ਬੇਨਤੀ ਇਹ ਹੈ ਵੀ ਪਹਿਲਾਂ ਤਾਂ ਇਲੈਕਸ਼ਨ ਜਿਹੜੀ ਆ ਉਹ ਨਾ ਹੀ ਹੋਵੇ ਚੰਗਾ, ਦੂਜਾ ਜੇ ਇਲੈਕਸ਼ਨ ਹੋਈ ਵੀ ਆ ਤਾਂ ਫਿਰ ਚੰਗੇ ਬੰਦੇ ਸਹੀ ਸਲਾਮਤ ਜਿਹੜੇ ਹੈਗੇ ਨੇ ਵਧੀਆ ਕੰਮ ਕਰਨ ਵਾਲੇ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ। ਅਤੇ ਤੀਜੀ ਗੱਲ ਇਹ ਆ ਵੀ ਇਲੈਕਸ਼ਨ ਤੋਂ ਬਾਅਦ ਜਿਹੜੇ ਬੰਦੇ ਜਿਹੜੀ ਵੀ 2 ਤਰ੍ਹਾਂ ਹੈਗੀਆਂ ਨੇ, ਇੱਕ ਨੇ ਹਰਨਾ, ਇੱਕ ਨੇ ਜਿੱਤਣਾ ਹੁੰਦਾ, ਤਾਂ ਜਿਹੜਾ ਬੰਦਾ ਹਾਰ ਜਾਂਦਾ ਤਾਂ ਉਹਨੂੰ ਖਿੜੇ ਮੱਥੇ ਉਹਨੂੰ ਕਬੂਲ ਕਰਨਾ ਚਾਹੀਦਾ। ਪਰ ਯੂਬਾ ਸਿਟੀ ਦੀ ਇੱਕ ਗੱਲ ਮੈਂ ਦੇਖੀ ਹੈ, ਇਹ ਬੜਾ ਵਧੀਆ ਲੱਗਦਾ ਕਿ ਕਮੇਟੀ ਚਾਹੇ ਕੋਈ ਵੀ ਹੋਵੇ, ਜਦੋਂ ਨਗਰ ਕੀਰਤਨ ਹੁੰਦਾ ਉਦੋਂ ਕੋਈ ਕਮੇਟੀ ਜਿਹੜੀ ਹੈਗੀ, ਇਹ ਨਹੀਂ ਹੁੰਦਾ ਵੀ ਇਹ ਕਮੇਟੀ ਕਰਾ ਰਹੀ ਉਹ ਕਰਾ ਰਹੀ, ਉਦੋਂ ਸਾਰੇ ਹੀ ਤਕਰੀਬਨ ਸੰਗਤ ਸਾਰੇ ਹੀ ਸੇਵਾਦਾਰ, ਚਾਹੇ ਕੋਈ ਕਿਸੇ ਕਮੇਟੀ ਦਾ, ਸਾਰੇ ਇਕੱਠੇ ਹੋ ਕੇ ਵੱਧ ਚੜ੍ਹ ਕੇ ਗੁਰੂ ਘਰ ਦੇ ਵਿੱਚ ਹਿੱਸਾ ਪਾਉਂਦੇ ਨੇ। ਉਮੀਦ ਕਰਦਾ ਪ੍ਰੋਗਰਾਮ ਅੱਜ ਤੁਹਾਨੂੰ ਵਧੀਆ ਲੱਗਿਆ ਹੋਏਗਾ। ਵਿਸ਼ਾ ਜਿਹੜਾ ਰੱਖਿਆ ਸੀ ਇਹਨੂੰ ਫਿਰ ਅਸੀਂ ਦੁਬਾਰਾ ਜ਼ਰੂਰ ਰੱਖਾਂਗੇ, ਅਵੇਅਰ ਕਰਦੇ ਰਹਾਂਗੇ। ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com। ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ, ਮੇਰਾ ਸੈੱਲ ਨੰਬਰ ਤੁਹਾਡੇ ਕੋਲ ਹੈਗਾ, ਕਿਤੇ ਵੀ ਸੰਪਰਕ ਕਰ ਸਕਦੇ ਹੋ 209-450-33-62। ਅਖੀਰ ਦੇ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ। ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ, ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।